मैं किसी भाषा का दोखी नहीं तो दुश्मन नहीं पंजाबी दा। मैं किसी भाषा का दोखी नहीं तो दुश्मन नहीं पंजाबी दा। पर जे मेरे दिल की पुछो तो मेरी माँ पंजाबी है। पर जे मेरे दिल की पुछो हाँ मैं हाँ पंजाबी हाँ। बुला मिलिया इसे विचों ते इसे विचों वारस भी। बुला मिलिया इसे विचों वारस भी। इसे विचों गुड़ती मिली है ते ए मेरी माँ पंजाबी है। इसे विचों गुड़ती मिली है मेरी माँ पंजाबी है। इहदे बोल कन्नां विच गूंजन दिल मेरे विच रहिंदे ने। इहदे बोल कन्नां विच गूंजन दिल मेरे विच रहिंदे ने। तपदी तपदी रेता उत्ते ठंडी छां पंजाबी है। हाँ जी हाँ ये मेरी माँ पंजाबी है। ये मेरी माँ पंजाबी। बहुत ही खूबसूरत लाइनां नाल मैं हाजिर हाँ जी जगतार सिंह जग्गी ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों हमेशा ही तरह प्यार भरी सत श्री अकाल नमस्कार अदाब सलाम हैलो है ते नाल दी नाल बहुत बहुत निघा स्वागत अज्ज दे इस लाइव शो दे विच। लाइव शो दे विच अज्ज जिवें कल जिक्र कीता सीगा कि अज्ज असीं पंजाबी माँ बोली दी गल करांगे। वैसे तां हमेशा ही पंजाबी माँ बोली दी गल करदे आं ते अज्ज भी असी पंजाबी माँ बोली की गल करें। पर उस तो पहला अगर गल करिए किसान अंदोलन की तो उत्थे आपां नूं लगता है कि पंजाब दे विच थोड़ा जिहा खिचातुई जी चल रही है। पता नहीं सोशल मीडिया से लगती मैनूं ये लगता भी एक महीने वास्ते सोशल मीडिया बंद कर दिओ तो शायद किसान अंदोलन वाला मसला हल हो जू। लखे सधाणे रैली की उत्थे काफ़ी कहिंदे इकट्ठ होया ते कुछ लोग कहिंदे ने जी हुण तां जिहड़े कामरेड आ उहनां दी फट्टी पोचती है कामरेडां नूं के उह जिहड़ी सीएम दी कुर्सी दा देखदे ने उहदा सपना चकना चूर कर दो। मतलब इन्हां चीज़ां दे विच ही उलझ के रह गए जां उलझा के रखते ने साडे सारे पंजाबी जिहड़ी कि बड़ी चंगी गल नहीं। एक असी कोशिश की इस मंच तो हमेशा जोड़न दी पर बहुत सारे साडे दोस्त मित्र खास तौर ते सोशल मीडिया वाले उन्हां दी कोशिश रही है तोड़न दी पर अजे भी डुल्ले बेरां दा कुछ नहीं विगड़िया। तो जे ध्यान नाल चलिया जाए तो अगे आने वाले समय दे विच जित हासिल आराम नाल हो सकती है। अगली गल करिए असी अक्सर कहीदा हाँ दा नारा मारीदा भारतीय लीडरां ते खास तौर ते पंजाबी जिहड़े पंजाब दे लीडर ने उहनां नूं थोड़ा बहुत शीशा दिखाउण दी कोशिश करी दी है पर उहनां ते कोई असर नहीं हैगा। सेंटर सरकार मोदी साहब जे कोई बीमार होए बंदे उत्थे जख्मी होए थोड़ा बहुत उहनां दा हॉस्पिटल पता लैन जा सकते हैं पर जिहड़े किसान शहीद होए ने उहनां दे वास्ते उहनां दे मूँह चों एक अक्खर भी नहीं निकलिया किसी लीडर दे भी। मैनूं बड़ा माण है और मैं धन्नवाद करदा कनेडा गौरमेंट का। कल ओंटोरियो दे विच उत्थों दे संसद दे विच एक मिनट का मौन रख के तो उन्होंने किसानों नूं श्रद्धांजलि दी है। किड्डी वड्डी गल है अपने वाले भी थोड़ा पंजाब वाले ही कर लेंदे होर नहीं कुछ तो पर किसी ने कुछ नहीं किया चंगी गल है। जगमीत सिंह जी जिहड़े हैगे ने उन्होंने छोटे भरा गुररतन सिंह उन्होंने ये उपराला किया सारे बेनती की सी भी एक मिनट का मौन जिहड़ा वो रखिए तो सारे वास्ते तो जिहड़ा मुड़ के सारे ने मौन रखिया तो जानी फिर चंगी गल हैगी कि घट्टो घट बाहरले मुल्कां दे लोक बाहरले मुल्कां दी संसद इन्हां किसानां दा साथ दे रही है ध्यान रख रही है। दूजी गल पगड़ी संभाल जट्टा की गल करिए तो अजीत सिंह होना का जन्मदिन है 23 फरवरी अज भगत सिंह के चाचा जी किशन सिंह ते स्वर्ण सिंह जिहड़े उन्हां दे छोटे भरा ते अर्जन सिंह दे पुत्तर जिन्हां ने आज़ादी दी लड़ाई दे विच बड़ा योगदान पाया। तो नाल दी नाल गल करिए पगड़ी संभाल जट्टा की बांके दयाल उन्हां दा गीत बड़ा मशहूर होया सी जदों 1907 दे विच मोर्चा लगा सी 1906 कानून बनिया सी 1907 दे विच मोर्चा लगा सी किसानां दे हक च ते उह सारी डिटेल तुसीं सुण ली है। सो उन्हां दे जन्मदिन की गल कर रहे सी वह भी माण वाली गल है। उदू एक गल कर लीए पंजाब की तो उदू बाद विषय वाले पास चलांगे। पंजाब की जो गल करिए तो पंजाब दे विच तां कहिंदे भी उही औकड़ा ही औकड़ा हुंदियां बड़ा औखा लगता तो एक होर औकड़ जिहड़ी आने वाले समय दे विच हो रही है पंजाब दे वासियां नूं तां जिक्र करना बनता तुहाडे नाल क्योंकि सारे आपां पंजाब तों हैगे तो पंजाबी पंजाब दे विच हजे साडे दोस्त मित्र रिश्तेदार रहिंदे ने। बिजली आपां कहिंदे महंगी करती गौरमेंट ने प्राइवेट करती तो ठोकते ऐन पूरे बिल बुल ठोक के आउंदे ने पूरे पर आने वाले समय च एक होर वड्डा झटका लग सकदा बिजली जिहड़े वरतदे ने पंजाब दे विच वो हैगा जी। सरकार आने वाले समय च फैसला कर रही कि डिजिटल मीटर जिहड़े हैगे ने प्रीपेड
ਉਹ ਘਰਾਂ ਦੇ ਵਿੱਚ ਲਾਏ ਜਾਣਗੇ। ਮਤਲਬ ਕਹਿਣ ਦਾ ਵੀ ਜਿਵੇਂ ਫੋਨ ਜਿੰਨਾ ਚਾਰਜ ਕਰ ਲਿਆ ਤਾਂ ਭਾਈ ਚੱਲ ਗਿਆ, ਜਿੱਦਣ ਤੁਹਾਡੇ ਪੈਸੇ ਮੁੱਕ ਗਏ ਤਾਂ ਉਦੋਂ ਤਾਂ ਗੱਡੀ ਖੜ੍ਹ ਜਾਣੀ ਹੈ। ਇਵੇਂ ਹੀ ਇਹ ਬਿਜਲੀ ਹੈਗੀ ਹੈ, ਤੁਸੀਂ ਜਿੰਨੀ ਪਵਾ ਲਓਗੇ ਮੀਟਰ ਦੇ ਵਿੱਚ, ਅਤੇ ਜਦੋਂ ਬਿਜਲੀ ਮੁੱਕ ਜਾਏਗੀ ਤਾਂ ਤੁਹਾਡਾ ਮੀਟਰ ਵੀ ਖੜ੍ਹ ਜਾਏਗਾ। ਬਹੁਤ ਵੱਡੀ ਤਰਾਸਦੀ ਪੰਜਾਬ ਵਾਸਤੇ ਇਹ ਹੈਗੀ ਆ ਕਿ ਜਿੱਥੇ ਸਾਨੂੰ ਪ੍ਰੀ ਪੇਡ ਬਿਜਲੀ ਲੈਣੀ ਪਊਗੀ ਅਤੇ ਔਰ 7000 ਦਾ ਮੀਟਰ ਇੱਕ ਘਰ ਦੇ ਵਿੱਚ ਲੱਗੂਗਾ, 7000 ਦਾ ਉਹ ਕੁੰਡਾ ਅਤੇ ਨਾਲ ਦੇ ਨਾਲ ਬਿਜਲੀ ਪ੍ਰਾਈਵੇਟ ਅਤੇ ਉੱਤੋਂ ਪ੍ਰੀ ਪੇਡ। ਕੁਛ ਨਹੀਂ ਕਰ ਸਕਦੇ, ਇਹ ਵੀ ਨਹੀਂ ਕਹਿ ਸਕਦੇ ਜਿਵੇਂ ਫੋਨ ਵਾਲੇ ਨੂੰ ਫੋਨ ਕਰਕੇ ਕਹਿ ਦਿੰਦੇ ਮੈਂ 300 ਦਾ ਰੀਚਾਰਜ ਕਰਾਇਆ ਸੀਗਾ, ਇਹ ਤਾਂ ਇੱਕ ਦਿਨ 'ਚ ਹੀ ਖਤਮ ਹੋ ਗਿਆ, ਮੈਂ ਤਾਂ ਕਿਤੇ ਫੋਨ ਵਰਤਿਆ ਵੀ ਨਹੀਂ, ਤਾਂ ਅਗਲੇ ਕੋਈ ਗੱਲ ਨਹੀਂ ਸੁਣਦੇ ਹੈਗੇ, ਇੱਦਾਂ ਹੀ ਬਿਜਲੀ ਵਾਲਿਆਂ ਨੇ ਕੋਈ ਗੱਲ ਨਹੀਂ ਸੁਣਨੀ। ਸੋ ਬਹੁਤ ਧਿਆਨ ਰੱਖਣ ਦੀ ਲੋੜ ਹੈ। ਹੁਣ ਅਸੀਂ ਗੱਲ ਕਰੀਏ, ਜਿਵੇਂ ਅਸੀਂ ਪੰਜਾਬੀ ਮਾਂ ਬੋਲੀ ਦੀ ਹਮੇਸ਼ਾ ਗੱਲ ਕੀਤੀ ਹੈ ਕਿ 21 ਫਰਵਰੀ ਨੂੰ ਦਿਨ ਹੁੰਦਾ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ, ਹਰ ਮੁਲਕ ਦੇ ਲੋਕਾਂ ਨੇ ਆਪੋ ਆਪਣੀ ਮਾਤ ਭਾਸ਼ਾ ਦਾ ਜ਼ਿਕਰ ਕੀਤਾ, ਅਸੀਂ ਵੀ ਕੀਤਾ, ਸਾਡੇ ਰਾਈਟਰ ਵੀ ਕਰਦੇ ਨੇ। ਦੁੱਖ ਦੀ ਗੱਲ ਜਿਹੜੀ ਹੈਗੀ ਇਹ ਹੈ ਜੀ ਕਿ ਅਸੀਂ ਹੁਣ ਘਰਾਂ ਦੇ ਵਿੱਚ ਅਤੇ ਗੁਰੂ ਘਰਾਂ ਦੇ ਵਿੱਚ ਅੰਗਰੇਜ਼ੀ ਜਿਹੜੀ ਬੋਲਣੀ ਆ ਉਹ ਤਕਰੀਬਨ ਸ਼ੁਰੂ ਕਰ ਦਿੱਤੀ ਹੈ, ਪੰਜਾਬੀ ਬੋਲਣੀ ਬੰਦ ਕਰੀ ਜਾਂਦੀ ਹੈ। ਇਹ ਦੁੱਖ ਦੀ ਗੱਲ ਹੈਗੀ ਹੈ। ਇਸ ਕਰਕੇ ਇੱਕ ਤਾਂ ਵਿਸ਼ਾ ਸਾਂਝਾ ਕਰਨਾ ਬਣਦਾ, ਇੱਕ ਇਸ ਕਰਕੇ ਵੀ ਬਣਦਾ ਵੀ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਵਾਸਤੇ ਉਹ ਉਪਰਾਲਾ ਨਹੀਂ ਕੀਤਾ ਜਾ ਰਿਹਾ ਨੰਬਰ 1 ਜੋ ਕੀਤਾ ਜਾਣਾ ਚਾਹੀਦਾ, ਅਤੇ ਨੰਬਰ 2 ਜੋ ਪਾਕਿਸਤਾਨ ਦੇ ਪੰਜਾਬੀ ਕਰ ਰਹੇ ਨੇ। ਕੱਲ੍ਹ ਦੀਆਂ ਅਗਰ ਖਬਰਾਂ ਦੇਖੀਆਂ, ਹੁਣ ਪਰਸੋਂ ਦੀਆਂ ਕਿਸੇ ਨੇ 21 ਫਰਵਰੀ ਦੀਆਂ, ਪੰਜਾਬ ਦੇ ਵਿੱਚ ਕੋਈ ਹਿਲਜੁਲ ਨਹੀਂ। ਪੰਜਾਬੀ ਜਾਗਰਤੀ ਮੰਚ ਉਹ ਇੱਕ ਫੰਕਸ਼ਨ ਕਰਦੇ ਹੁੰਦੇ ਜਲੰਧਰ ਦੇ ਵਿੱਚ ਦੇਸ਼ ਭਗਤ ਹਾਲ ਦੇ ਵਿੱਚ, ਅਤੇ ਐਤਕੀ ਕਿਸੇ ਕਾਰਨਾਂ ਕਰਕੇ ਉਹ ਵੀ ਨਹੀਂ ਹੋਇਆ। ਅਦਰਵਾਈਜ਼ ਕੋਈ ਹਿਲਜੁਲ ਜਿਹੜੀ ਆ ਪੰਜਾਬੀ ਵਾਸਤੇ ਕਿਤੇ ਨਹੀਂ ਹੋਈ ਪੰਜਾਬ ਦੇ ਵਿੱਚ। ਪਾਕਿਸਤਾਨ ਦੇ ਵਿੱਚ ਕੀ ਹੋਇਆ, ਮੈਂ ਵਿਸ਼ਾ ਕਿਉਂ ਰੱਖ ਰਿਹਾ ਕਿ ਸਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ ਆ। ਸਾਨੂੰ, ਅਸੀਂ ਪੰਜਾਬ 'ਚ ਬੈਠੇ ਜਾਂ ਕਿਤੇ ਬੈਠੇ ਆ, ਪੰਜਾਬੀ ਮਾਂ ਬੋਲੀ ਦਾ ਧਿਆਨ ਰੱਖਣਾ ਪਊਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ, ਪਹਿਲਾਂ ਕਹਿੰਦੇ ਵੀ ਕੋਈ ਕਿਸੇ ਨੂੰ ਨਾ ਬਦਦੁਆ ਦੇਣੀ ਹੋਵੇ ਤਾਂ ਇਹੀ ਕਹਿੰਦੇ ਹੁੰਦੇ ਸੀ, ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ, ਮਾਂ ਬੋਲੀ ਜਿਹਨੂੰ ਅਸੀਂ ਕਹਿੰਦੇ ਹਾਂ। ਉਹ ਹੁਣ ਸਮਾਂ ਆ ਗਿਆ, 1950 ਤੋਂ ਲੈ ਕੇ ਮੇਰੇ ਖਿਆਲ 300 ਕੁਛ ਜ਼ਬਾਨਾਂ ਜਿਹੜੀਆਂ ਹੈਗੀਆਂ ਨੇ ਉਹ ਵਿਸਰ ਚੁੱਕੇ ਨੇ ਲੋਕ ਪੂਰੀ ਦੁਨੀਆ ਦੇ ਵਿੱਚ। 329 ਜ਼ਬਾਨਾਂ ਸ਼ਾਇਦ ਭਾਸ਼ਾ ਜਿਹੜੀਆਂ ਹੈਗੀਆਂ ਨੇ ਸਾਡੀਆਂ, ਅਤੇ ਪੰਜਾਬੀ ਵੀ ਤਕਰੀਬਨ ਹੁਣ ਜਿਹੜੀ ਘਰਾਂ ਦੇ ਵਿੱਚ ਪੰਜਾਬੀ ਨਹੀਂ ਬੋਲਦੇ। ਔਰ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਚੰਗੇ ਭਲੇ ਕਹਿੰਦੇ, ਜੇ ਕੋਈ ਮੈਂ ਫਰੀਦਕੋਟ ਤੋਂ ਤਾਂ ਕੋਈ ਕਹਿੰਦੇ ਲੀਡਰ ਜਿਹੜੇ ਹੈਗੇ ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰ ਲਈਏ, ਨੂੰਹਾਂ ਦੀ ਗੱਲ ਕਰ ਲਈਏ, ਪੋਤਿਆਂ ਦੀ ਗੱਲ ਕਰ ਲਈਏ, ਫਿਰੋਜ਼ਪੁਰ ਤੋਂ ਤਾਂ ਕੋਈ ਕਹਿੰਦਾ ਕਿਤੇ ਹੋ, ਅਤੇ ਘਰ ਦੇ ਵਿੱਚ ਪਤੰਦਰ ਹਿੰਦੀ ਬੋਲਦੇ ਨੇ ਵੀ ਹਿੰਦੀ ਅਤੇ ਪੰਜਾਬੀ ਬੋਲਦੇ। ਚਲੋ ਪੰਜਾਬੀ ਇੱਧਰਲੇ ਮੁਲਕਾਂ ਦੀ ਗੱਲ ਕਰੀਏ ਤਾਂ ਹਿੰਦੀ ਨਹੀਂ ਬੋਲਦੇ, ਪੰਜਾਬੀ ਪਲੱਸ ਇੰਗਲਿਸ਼ ਬੋਲਦੇ ਨੇ। ਤਾਂ ਹਿੰਦੀ ਬੋਲ ਕੇ ਆਪਣੇ ਆਪ ਨੂੰ ਹਾਈ ਸੁਸਾਇਟੀ ਦਾ ਲੱਗਣ ਲੱਗ ਪੈਂਦਾ, ਪਤਾ ਨਹੀਂ ਉਹਨੂੰ ਵੀ ਹਿੰਦੀ ਬੋਲੀ ਲੈ ਵੀ ਬੜੇ ਪੜ੍ਹੇ ਲਿਖਣ ਲੱਗਣ ਲੱਗ ਪਏ। ਇਹ ਸਾਡੇ ਲੀਡਰਾਂ ਦੇ ਘਰਾਂ ਦਾ ਹਾਲ ਹੈ ਜਿਹੜਾ ਅਸੀਂ ਮੈਂ ਅੱਖੀਂ ਦੇਖਿਆ ਹੋਇਆ। ਠੀਕ ਹੈ ਜੀ। ਦੂਜੀ ਗੱਲ ਇਹ ਕਰੀਏ, ਪਾਕਿਸਤਾਨ ਦੀ ਗੱਲ ਮੈਂ ਤਾਂ ਕੀਤੀ ਹੈ, ਪਾਕਿਸਤਾਨ ਦੇ ਵਿੱਚ ਇੱਕ ਰਿੱਟ ਪਾਈ ਗਈ ਸੀ 2017 ਦੇ ਵਿੱਚ ਹਾਈ ਕੋਰਟ ਦੇ ਵਿੱਚ ਕਿ ਸਕੂਲਾਂ ਦੇ ਵਿੱਚ ਪਹਿਲੀ ਤੋਂ ਲੈ ਕੇ ਘੱਟੋ ਘੱਟ 10ਵੀਂ ਤੱਕ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ। ਜਿਹੜੇ ਪੰਜਾਬ ਦੇ ਸਕੂਲ ਨੇ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਕਿੱਡੀ ਵੱਡੀ ਗੱਲ ਹੈ ਜੀ। ਔਰ ਪੰਜਾਬ ਦੇ ਉਹ ਸੁਰਜੀਤ ਪਾਤਰ ਸਾਹਿਬ ਦੀ ਕਵਿਤਾ ਹੈਗੀ ਆ, ਸੁਣਿਆ ਇੱਕ, ਪੰਜਾਬ ਦੇ ਵਿੱਚ ਐਸੇ ਵੀ ਸਕੂਲ ਹੈ ਜਿੱਥੇ ਪੰਜਾਬੀ ਮਾਂ ਬੋਲੀ ਬੋਲਣ 'ਤੇ ਜੁਰਮਾਨਾ ਹੁੰਦਾ। ਔਰ ਬੱਚੇ ਸਾਡੇ ਘਰ ਦੇ ਵੀ ਇਹ ਸੋਚ ਲੈਂਦੇ ਵੀ ਚੱਲ ਪੁੱਤ ਜੇ ਇੱਥੇ ਹੀ ਇੰਨਾ ਕੁ ਕਰਕੇ ਸਰਦਾ ਅਤੇ ਗਾਂਹ ਵੱਡੇ ਜੁਰਮਾਨੇ ਹੁਣ ਉਹ ਵੱਜ ਜਾਂਦੇ ਨੇ, ਤਾਂ ਇਸ ਕਰਕੇ ਉਹ ਚੁੱਪ ਕਰ ਰਹਿੰਦੇ ਆ। ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲਾਂ 'ਚ ਪੰਜਾਬੀ ਬੋਲਣ 'ਤੇ ਜੁਰਮਾਨਾ ਹੁੰਦਾ ਬੱਚਿਆਂ ਨੂੰ, ਇਹ ਆਪਾਂ ਨੂੰ ਪਤਾ। ਪਾਕਿਸਤਾਨ ਵਾਲੇ ਨੇ ਹਾਈ ਕੋਰਟ ਦੇ ਵਿੱਚ ਰਿੱਟ ਪਾਈ ਵੀ ਭਾਈ ਇਹ ਜਿਹੜੀ ਹੈ ਪੰਜਾਬ ਦਾ ਸਕੂਲ ਚਾਹੇ ਪ੍ਰਾਈਵੇਟ ਹੈ ਚਾਹੇ ਕੋਈ ਹੈਗਾ ਸਰਕਾਰੀ, ਪਹਿਲੀ ਤੋਂ 10ਵੀਂ ਤੱਕ ਲਾਜ਼ਮੀ ਚਾਹੀਦੀ ਹੈ। ਅਤੇ ਉਦੋਂ ਬਾਅਦ ਰਿੱਟ ਦੇ ਇਦੋਂ ਬਾਅਦ ਜਿਹੜੇ ਉੱਘੇ ਬੰਦੇ ਉੱਥੋਂ ਦੇ ਹੈਗੇ ਉਹ ਕਹਿੰਦੇ ਜੀ ਪਹਿਲੀ ਤੋਂ 10ਵੀਂ ਤੱਕ ਨਹੀਂ, ਪਹਿਲੀ ਤੋਂ ਲੈ ਕੇ BA ਤੱਕ ਪੰਜਾਬੀ ਚਾਹੀਦੀ ਹੈ। ਹਾਈ ਕੋਰਟ ਦੇ ਵਿੱਚੋਂ 2019 ਦੇ ਵਿੱਚ ਰਿੱਟ ਕਹਿੰਦੇ ਉਹ ਪਾਸ ਹੋ ਗਈ, ਕੇਸ ਜਿੱਤ ਲਿਆ, ਅਤੇ ਪਰ ਸਰਕਾਰਾਂ ਨੇ ਹਜੇ ਤੱਕ ਉੱਥੇ ਇਸ ਤਰ੍ਹਾਂ ਦਾ ਕੋਈ ਐਲਾਨ ਨਹੀਂ ਕੀਤਾ। ਅਤੇ ਕੱਲ੍ਹ ਲੱਖਾਂ ਲੋਕ ਪਾਕਿਸਤਾਨ ਦੇ 36 ਜ਼ਿਲ੍ਹਿਆਂ ਦੇ ਵਿੱਚ ਲੱਖਾਂ ਲੋਕ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਆਪੋ ਆਪਣੇ ਜ਼ਿਲ੍ਹਿਆਂ 'ਚ, ਆਪੋ ਆਪਣੇ ਪਿੰਡਾਂ ਦੇ ਵਿੱਚ ਪੰਜਾਬੀ ਦੇ ਹੱਕ ਵਿੱਚ, ਜੋ ਕਿ ਸਾਨੂੰ ਇੱਧਰ ਪਤਾ ਹੀ ਨਹੀਂ ਲੱਗਦਾ ਬਿਲਕੁਲ। ਵੱਡੇ ਵੱਡੇ ਸ਼ਾਇਰ, ਨਾਮਵਾਰ ਫਿਲਮੀ ਐਕਟਰ, ਪਲੇਅਰ ਵੱਡੇ ਵੱਡੇ ਸਾਰੇ ਉੱਥੇ ਇਕੱਠੇ ਹੋਏ। ਉਹਨਾਂ ਨੇ ਜੇ ਕਿਸੇ ਨੇ ਖਬਰਾਂ ਦੇਖੀਆਂ ਹੋਣ ਜਾਂ ਕਿਤੇ ਪੜ੍ਹਿਆ ਸੁਣਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੋਏਗਾ। ਕਾਰਨ ਕਹਿੰਦੇ ਜੀ ਵੀ ਸਾਨੂੰ ਪਹਿਲੀ ਤੋਂ ਲੈ ਕੇ
ਬੀ ਏ ਤੱਕ ਪੰਜਾਬੀ ਉੱਥੇ ਲਾਗੂ ਹੋਣੀ ਚਾਹੀਦੀ ਹੈ। ਅਤੇ ਪਹਿਲਾਂ ਮੇਰਾ ਸਵਾਲ ਤੁਹਾਡੇ ਲਈ ਇਹੀ ਹੈ ਵੀ ਕੀ ਪੰਜਾਬ ਦੇ ਵਿੱਚ ਵੀ ਅਸੀਂ ਇਹ ਉਮੀਦ ਕਰਦੇ ਵੀ ਇਹੋ ਜਿਹਾ ਕੁਛ ਹੋਣਾ ਚਾਹੀਦਾ? ਜੇ ਹੋਣਾ ਚਾਹੀਦਾ ਤਾਂ ਕਿਵੇਂ ਹੋਊ, ਕੌਣ ਕਰੂ, ਅਸੀਂ ਕਿਵੇਂ ਦਬਾਅ ਪਾ ਸਕਦੇ ਹਾਂ? ਦੂਜੀ ਗੱਲ ਇਹ ਹੈ ਕਿ ਉੱਥੋਂ ਦੀ ਸ਼ਾਇਰ ਜਿਹੜੇ ਨੇ ਉੱਥੋਂ ਦੇ, ਹਾਂ ਮੈਂ ਇੱਕ ਗੱਲ ਵਿੱਚ ਭੁੱਲ ਗਿਆ ਹੋਰ, ਪੰਜਾਬੀ ਉਹ ਕਹਿੰਦੇ ਜੀ ਉਰਦੂ ਜਿਹੜੀ ਹੈਗੀ ਹੈ ਪਹਿਲੀ ਤੋਂ ਉਰਦੂ ਲਾਗੂ ਆ ਉੱਥੇ, ਲਾਗੂ ਕਰੋ ਸਕੂਲਾਂ ਦੇ ਵਿੱਚ ਉਰਦੂ। ਪਰ ਪੰਜਾਬੀ ਜਿਹੜੇ ਹੈਗੇ ਨੇ ਉਹ ਕਹਿੰਦੇ ਜੀ ਪੰਜਾਬੀ ਲਾਗੂ ਹੋਣੀ ਚਾਹੀਦੀ ਉਰਦੂ। ਇੱਕ ਕਾਫੀ ਦੇਰ ਪਹਿਲਾਂ ਕਹਿੰਦੇ ਉੱਥੇ ਐਜੀਟੇਸ਼ਨ ਚੱਲੀ ਸੀ, ਇੱਦਾਂ ਬੰਗਾਲੀਆਂ ਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਡੀ ਜਿਹੜੀ ਮਾਤਰ ਭਾਸ਼ਾ ਹੈਗੀ ਆ ਉਹ ਉਰਦੂ ਹੈਗੀ ਆ, ਅਤੇ ਬੰਗਾਲੀ ਜਿਹੜੇ ਉੱਥੇ ਹੈਗੇ ਸੀਗੇ ਉਹਨਾਂ ਨੇ ਉਹ ਨਹੀਂ ਮੰਨਿਆ, ਐਜੀਟੇਸ਼ਨ ਕੀਤੀ ਅਤੇ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ। ਔਰ ਸੇਮ ਚੀਜ਼ਾਂ ਪੰਜਾਬ ਦੇ ਵਿੱਚ ਹੋਈ ਜਾਂਦੀਆਂ, ਪੰਜਾਬ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ, ਆਪਾਂ ਨੂੰ ਪਤਾ ਮਾਹੌਲ ਪੰਜਾਬੀ ਨੂੰ, ਜਿਹੜੇ ਭਾਸ਼ਾ ਵਿਭਾਗ ਦੇ ਪੰਜਾਬੀ ਰਸਾਲੇ ਸੀ ਉਹ ਬੰਦ ਕਰਤੇ, ਕਨੇਡਾ ਦੇ ਵਿੱਚ ਪੰਜਾਬੀ ਦੂਜੀ ਭਾਸ਼ਾ ਅਤੇ ਉੱਥੇ ਮੇਰੇ ਖਿਆਲ ਤੀਜੀ ਹੈ ਹਰਿਆਣੇ ਦੇ ਵਿੱਚ। ਮਤਲਬ ਇਹ ਕਹਿਣ ਦਾ ਕਿ ਪੰਜਾਬੀ ਮਾਂ ਬੋਲੀ ਦੀ ਅਸੀਂ ਗੱਲ ਕਰਨੀ ਹੈ, ਪੰਜਾਬੀ ਮਾਂ ਬੋਲੀ ਵਾਸਤੇ ਹਾਂ ਦਾ ਨਾਰਾ ਮਾਰਨਾ ਕਿਵੇਂ ਕਰ ਸਕਦੇ ਹਾਂ? ਉੱਧਰਲੇ ਸ਼ਾਇਰਾਂ ਦੀ ਅਗਰ ਗੱਲ ਕਰੀਏ ਤਾਂ ਮੈਂ ਇੱਕ ਬਾਬਾ ਨਾਜ਼ਮੀ ਦੇ ਕਈ ਵਾਰੀ ਸ਼ੇਅਰ ਪੜ੍ਹਦਾ ਹੁੰਦਾ, ਬਾਬਾ ਨਾਜ਼ਮੀ ਦੇ ਸ਼ੇਅਰ, ਅਤੇ ਮੈਨੂੰ ਕਹਿ ਪੁੱਛਿਆ ਕਈਆਂ ਨੇ ਵੀ ਉਹ ਬਾਬਾ ਨਾਜ਼ਮੀ ਕੌਣ ਹੈ, ਭਾਰਤ ਦੇ ਨੇ ਕਿ ਪਾਕਿਸਤਾਨ ਦੇ ਨੇ, ਕਿੱਥੇ ਹੈਗੇ, ਹੈਗੇ ਜਾਂ ਨਹੀਂ ਹੈਗੇ? ਸੋ ਮੈਂ ਉਹਨਾਂ ਵਾਸਤੇ ਉਹਨਾਂ ਨੂੰ ਦੱਸ ਦੇਵਾਂ, ਬਾਬਾ ਨਾਜ਼ਮੀ ਬਕਾਇਦਾ ਹੈਗੇ ਨੇ, ਅਜੇ ਵੀ ਪਾਕਿਸਤਾਨ ਦੇ ਸ਼ਾਇਰ ਨੇ ਔਰ ਧਾਕੜ ਸ਼ਾਇਰ, ਜਿਵੇਂ ਅਸੀਂ ਸੰਤ ਰਾਮ ਉਦਾਸੀ ਜਾਂ ਅਵਤਾਰ ਸਿੰਘ ਪਾਸ਼ ਉਹਨਾਂ ਦੀ ਗੱਲ ਕਰਦੇ, ਇਨਕਲਾਬੀ ਕਵੀ, ਉਹ ਵੀ ਦਿਲ ਨੂੰ ਹਲੂਣਾ ਦੇਣ ਵਾਲੇ ਸ਼ਾਇਰ ਆ। ਅਤੇ ਅੱਜ ਮੈਂ ਇੱਕ ਦੋ ਪੰਜਾਬੀ ਦੀਆਂ ਇਸ ਕਰਕੇ ਉਹਨਾਂ ਦੀਆਂ ਕਵਿਤਾਵਾਂ ਸਾਂਝੀਆਂ ਕਰਨੀਆਂ ਕਿ ਪਾਕਿਸਤਾਨੀ ਪੰਜਾਬ ਅਤੇ ਆਪਣਾ ਪੰਜਾਬ ਸਾਰਾ ਸੇਮ ਹੈਗਾ, ਅਤੇ ਉੱਧਰ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਥੋੜ੍ਹੀ ਜਿਹੀ ਜ਼ਿਆਦਾ ਮਿੱਠੀ ਵੀ ਆ ਅਤੇ ਥੋੜ੍ਹਾ ਸਤਿਕਾਰ ਵੀ ਇੱਧਰਲੇ ਪੰਜਾਬ ਨਾਲੋਂ ਉੱਧਰ ਜ਼ਿਆਦਾ ਲੱਗਦਾ। ਇੱਕ ਸ਼ੇਰ ਨੇ ਦੋ ਚਾਰ ਬਾਬਾ ਨਾਜ਼ਮੀ ਸਾਹਿਬ ਦੇ, ਅਤੇ ਉਹਨਾਂ ਦੀ ਆਪਦੀ ਆਵਾਜ਼ ਦੇ ਵਿੱਚ ਉਹਨਾਂ ਨੇ ਕਿਸੇ ਫੰਕਸ਼ਨ ਦੇ ਵਿੱਚ ਗਾਏ ਸੀਗੇ, ਤੁਸੀਂ ਵੀ ਸੁਣੋ, ਜ਼ਰੂਰ ਇੱਕਦਮ ਹਲੂਣਾ ਆ ਜਾਂਦਾ ਜਦੋਂ ਉਹਨਾਂ ਦੇ ਸ਼ੇਰ ਸੁਣਦੇ ਹਾਂ। ਸ਼ੇਰ ਤੋਂ ਬਾਅਦ ਅਸੀਂ ਬ੍ਰੇਕ ਲਵਾਂਗੇ ਅਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋ ਕੇ ਤੁਹਾਡੀਆਂ ਕਾਲਾਂ ਵਾਲੇ ਪਾਸੇ ਚੱਲਾਂਗੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਨ ਵਾਸਤੇ, ਪੰਜਾਬੀ ਵਿੱਚ ਗੱਲ ਕਰਨ ਵਾਸਤੇ, ਪੰਜਾਬੀਆਂ ਦੇ ਨਾਲ ਗੱਲ ਕਰਨ ਵਾਸਤੇ। ਦੇਖੋ ਜੀ ਬਾਬਾ ਨਾਜ਼ਮੀ ਦੇ ਸ਼ੇਰ ਤੋਂ ਉਸ ਤੋਂ ਬਾਅਦ ਬ੍ਰੇਕ। ਧਰਤੀ ਤੇ ਜਿਸ ਧਰਤੀ ਤੇ ਰਜਮਾ ਟੁੱਕਰ ਖਾਂਦੇ ਨਹੀਂ ਮਜ਼ਦੂਰ, ਜਿਸ ਧਰਤੀ ਤੇ ਰਜਮਾ ਟੁੱਕਰ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ ਉਸਤੇ ਹਾਕਮ ਸੂਰ, ਮੁਹੱਬਤ ਤੁਹਾਡੇ ਇਨਕਲਾਬ ਦੇ ਵਾਸਤੇ ਦੋ ਸ਼ੇਰ, ਕਿ ਇਨਕਲਾਬ ਕਿੱਥੋਂ ਸ਼ੁਰੂ ਕਰਨਾ ਔਰ ਉਹਦੇ ਪੈਰ ਬੰਨ ਕੇ ਕਿਸ ਤਰ੍ਹਾਂ ਟੁਰਨਾ। ਬੇਹਿੰਮਤੇ ਨੇ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਬੇਹਿੰਮਤੇ ਨੇ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਤੇ ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫਰਾਂ ਦਾ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫਰਾਂ ਦਾ। ਜੀ ਹਾਜ਼ਰ ਹੈ ਇੱਕ ਵਾਰ ਫਿਰ ਪੰਜਾਬੀ ਮਾਂ ਬੋਲੀ ਦੀ ਗੱਲ ਕਰਨ ਵਾਸਤੇ, ਔਰ ਤੁਹਾਡੀਆਂ ਕਾਲਾਂ ਜਿਹੜੀਆਂ ਉਹ ਵੀ ਆਪਾਂ ਜ਼ਰੂਰ ਲਵਾਂਗੇ। ਅਤੇ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਸਾਡੇ ਬਹੁਤ ਸਾਰੇ ਇਹੋ ਜਿਹੇ ਲੋਕ ਹੈਗੇ ਨੇ ਪੰਜਾਬੀ, ਕਾਫੀ ਪਰਸੈਂਟ ਇਹੋ ਜਿਹੀ ਪਰਸੈਂਟੇਜ ਹੈਗੀ ਆ, ਚਲੋ ਜਿਹੜੇ ਕੰਮਕਾਰਾਂ ਦੇ ਵਿੱਚ ਹੈਗੇ ਨੇ ਉਹਨਾਂ ਦਾ ਚਲੋ ਆਪਣਾ ਕੰਮ ਹੈਗਾ, ਜਿਹੜੇ ਪੰਜਾਬੀ ਦੇ ਵਿੱਚ ਪੱਤਰਕਾਰਤਾ ਕਰਦੇ ਨੇ ਜਾਂ ਪੰਜਾਬੀ ਦੇ ਵਿੱਚ ਗੀਤ ਲਿਖਦੇ ਨੇ ਜਾਂ ਪੰਜਾਬੀ ਦੇ ਕਲਾਕਾਰ ਨੇ ਜਾਂ ਪੰਜਾਬੀ ਦੇ ਗਾਇਕ ਨੇ ਅਤੇ ਜਾਂ ਮੇਰੇ ਵਰਗੇ ਪੰਜਾਬੀ ਦੇ ਹੋਸਟ ਨੇ, ਅਤੇ ਆਮ ਤੌਰ 'ਤੇ ਕਈ ਇਹ ਕਹਿੰਦੇ ਸੁਣੇ ਆ ਵੀ ਭਾਈ 25 ਸਾਲ ਹੋ ਗਏ ਪੰਜਾਬੀ ਮਾਂ ਬੋਲੀ ਸੇਵਾ ਕਰਦਿਆਂ ਨੂੰ ਸਾਡੇ, ਆਹ ਗੱਲ ਮੰਨੋ। ਕੋਈ ਕਹਿੰਦਾ ਜੀ 29 ਸਾਲ ਹੋ ਗਏ ਪੰਜਾਬੀ ਮਾਂ ਬੋਲੀ ਸੇਵਾ ਕਰਦਿਆਂ ਨੂੰ, ਅਤੇ ਇਸ ਕਰਕੇ ਮੇਰਾ ਇਹ ਹੱਕ ਬਣਦਾ। ਪਰ ਮੈਂ ਤਾਂ ਕਹਿੰਦਾ ਹੁੰਦਾ ਜੀ ਮੈਂ ਸ਼ੁਕਰ ਕਰੀਦਾ ਹਮੇਸ਼ਾ ਰੱਬ ਦਾ ਅਤੇ ਪੰਜਾਬੀ ਮਾਂ ਬੋਲੀ ਦਾ ਵੀ, ਦੋਨੋਂ ਹੱਥ ਜੋੜ ਕੇ
ਬਈ ਅਸੀਂ ਇਸ ਯੋਗੇ ਨਹੀਂ ਸੀ, ਅਸੀਂ ਹੋ ਸਕਦਾ ਹਰਿਆਣੇ ਹਰੂਣੇ 'ਚ ਕਿਤੇ ਹੋਰ ਪੈਦਾ ਹੋਏ ਹੁੰਦੇ ਤਾਂ ਜਮਾਂ ਕੋਈ ਨਾ ਕੋਈ ਇੱਥੇ ਖੇਤਾਂ ਖੂਤਾਂ 'ਚ ਕੰਮ ਕਰਦੇ ਹੁੰਦੇ, ਜੇ ਇੱਧਰ ਆ ਕੇ ਕਿਸੇ ਨਾ ਕਿਸੇ ਗੈਸ ਸਟੇਸ਼ਨ 'ਤੇ ਲੱਗੇ ਹੁੰਦੇ ਜਾਂ ਕੋਈ ਕੰਮ ਧੰਦਾ ਖੋਲਿਆ ਹੁੰਦਾ ਰੈਸਟੋਰੈਂਟ ਅਤੇ ਉੱਥੇ ਤੰਦੂਰ 'ਚ ਰੋਟੀਆਂ ਲਿਆਉਂਦੇ ਹੁੰਦੇ ਅਤੇ ਰੱਬ ਦਾ ਸ਼ੁਕਰ ਕਰਦੇ ਜੀ ਕਿ ਪੰਜਾਬੀ ਮਾਂ ਬੋਲੀ ਸਾਨੂੰ ਪੰਜਾਬ 'ਚ ਪੈਦਾ ਕੀਤਾ, ਸਾਡੀ ਬੋਲੀ ਜਿਹੜੀ ਪੰਜਾਬੀ ਦਿੱਤੀ ਅਤੇ ਪੰਜਾਬੀ ਮਾਂ ਬੋਲੀ ਸਾਨੂੰ ਰੋਟੀ ਦੇ ਰਹੀ। ਵੈਸੇ ਮਾਂ ਰੋਟੀ ਦਿੰਦੀ ਆ ਸਾਨੂੰ, ਅਗਰ ਗੱਲ ਕਰੀਏ ਤਾਂ ਅਸੀਂ ਹਮੇਸ਼ਾ ਗੱਲ ਕਰੀਏ ਪੰਜਾਬੀ ਮਾਂ ਬੋਲੀ ਸਾਨੂੰ ਰੋਟੀ ਦਿੰਦੀ ਹੈ, ਸ਼ੁਕਰ ਕਰਦੇ ਰੱਬ ਦਾ ਪੰਜਾਬੀ ਮਾਂ ਬੋਲੀ ਸਾਡੀ ਸੇਵਾ ਕਰ ਰਹੀ ਹੈ। ਕਾਲਾਂ ਸਿਲਸਿਲਾ ਸ਼ੁਰੂ ਕਰ ਲਿਆ, ਤੁਸੀਂ ਵੀ ਕਾਲ ਕਰਕੇ ਪੰਜਾਬੀ ਬੋਲੀ ਬਾਰੇ ਦੋ ਸ਼ਬਦ ਆਪਣੇ ਕਹਿ ਸਕਦੇ ਹੋ। ਪੰਜਾਬੀ ਬੋਲੀ ਦੇ ਵਿੱਚ ਇਹ ਨਹੀਂ ਕਿ ਆਮ ਤੌਰ 'ਤੇ ਅਸੀਂ ਕਹਿੰਦੇ ਕਿ ਸਾਡੀ ਸਿੱਖਾਂ ਦੀ ਪੰਜਾਬੀ, ਸਿੱਖਾਂ ਦੀ ਪੰਜਾਬੀ, ਪੰਜਾਬੀ ਬੋਲੀ ਦੇ ਜਿੰਨੇ ਫਾਲੋਅਰ, ਜਿੰਨੇ ਕਹਿ ਸਕਦੇ ਅਸੀਂ ਕੱਟੜ ਪਾਕਿਸਤਾਨ ਦੇ ਪੰਜਾਬੀ ਨੇ, ਅਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ, 12 ਸਭ ਤੋਂ ਵੱਧ ਪਾਕਿਸਤਾਨੀ ਪੰਜਾਬੀ ਨੇ, 12 ਕਰੋੜ ਲਗਭਗ ਪਾਕਿਸਤਾਨੀ ਪੰਜਾਬੀ ਹੈਗਾ, ਟੋਟਲ 22 ਕਰੋੜ ਦੇ ਕਰੀਬ ਪੰਜਾਬੀ ਸਾਡੀ ਬੋਲੀ ਜਾਂਦੀ, 22 ਕਰੋੜ ਲੋਕ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬੋਲਦੇ ਨੇ। ਅਤੇ ਪਰ ਅੱਜ ਮੈਂ ਇਸੇ ਲਈ ਗੱਲ ਕਰ ਰਿਹਾ ਕਿ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਇਹ ਕਾਨੂੰਨ ਪਾਸ ਕਰਾਇਆ, ਬਕਾਇਦਾ ਕਾਨੂੰਨ ਕਿ ਪਹਿਲੀ ਤੋਂ ਲੈ ਕੇ 10ਵੀਂ ਤੱਕ ਸਕੂਲਾਂ ਦੇ ਵਿੱਚ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ ਹੈ, ਚਾਹੇ ਸਕੂਲ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ। ਤੁਹਾਡੇ ਕੀ ਵਿਚਾਰ ਨੇ? ਕੱਲ੍ਹਾਂ ਸਿਲਸਿਲਾ ਸ਼ੁਰੂ ਕਰਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਪੰਜਾਬੀ ਬੋਲੀ ਬਾਰੇ ਵੀ ਆਪਣੇ ਪੰਜਾਬ ਦੇ ਵਿੱਚ ਜੁਰਮਾਨਾ ਵੀ ਕਰ ਦਿੰਦੇ ਆ ਸਰਕਾਰਾਂ, ਕੁਛ ਨਹੀਂ ਕਰਦੀਆਂ, ਜਾਂ ਸਖਤੀ ਦੇ ਨਾਲ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਪੰਜਾਬੀ ਭਾਈ ਲਾਜ਼ਮੀ ਹੈ ਪਹਿਲੀ ਤੋਂ ਪੰਜਾਬ ਦੇ ਵਿੱਚ? ਕਿਸੇ ਦਾ ਹੋਣਾ ਚਾਹੀਦਾ, ਹੋਣਾ ਚਾਹੀਦਾ ਕਾਨੂੰਨ ਪੰਜਾਬੀ ਦੇ ਨਾਲ, ਤਾਂ ਆਪਣਾ ਸਾਰਾ ਕੁਝ ਹੈ, ਹੈਨਾ ਜੀ, ਖਤਮ ਹੋ ਜਾਏਗੀ ਪੰਜਾਬੀ ਨੇ। ਹਾਂਜੀ, ਜੇ ਪੰਜਾਬੀ ਖਤਮ ਹੋ ਗਈ ਤਾਂ ਇਹ ਤਾਂ ਇਦਾਂ ਤਾਂ ਨਹੀਂ ਹੋ ਸਕਦੀ, ਆਪਣੇ ਗੁਰਦੁਆਰੇ, ਆਪਣੇ ਗੁਰੂ, ਆਪਣਾ ਵਿਰਸਾ ਸਾਰਾ ਕੁਝ ਪੰਜਾਬੀ ਦੇ ਨਾਲ ਹੀ ਆ। ਨਹੀਂ ਪਰ ਅਸੀਂ ਅਗਰ ਗੱਲ ਕਰੀਏ ਜੀ ਇੰਗਲੈਂਡ ਦੀ, ਤਾਂ ਇੰਗਲੈਂਡ 'ਚ ਚੌਥੀ ਪੀੜ੍ਹੀ ਸ਼ੁਰੂ ਹੋ ਗਈ ਹੈ, ਉੱਥੇ ਦਸਤਾਰਾਂ ਤਾਂ ਦਿਸਦੀਆਂ ਨੇ, ਪਰ ਪੰਜਾਬੀ ਬੋਲਦੇ ਲੋਕ ਘੱਟ ਦਿਸਦੇ ਨੇ। ਪਰ ਫਿਰ ਵੀ ਬਹੁਤ ਸਾਰੇ ਘਰਾਂ ਦੇ ਵਿੱਚ, ਅਜੇ ਵੀ ਅਸੀਂ ਜਾ ਕੇ ਆਏ ਪਿੱਛੇ ਜਿਹੇ ਇੰਗਲੈਂਡ 'ਚ, ਜਦੋਂ ਤਾਂ ਦੇਖਿਆ ਸੀਗਾ, ਪਰ ਹਜੇ ਬਹੁਤ ਸਾਰੇ ਘਰਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਪੰਜਾਬੀ ਬੋਲੀ ਜਾਂਦੀ। ਹਾਂਜੀ ਹਾਂਜੀ, ਤੇ ਬਾਕੀ ਪੰਜਾਬ 'ਚ ਜਿੱਦਾਂ ਸਕੂਲਾਂ ਵਿੱਚ ਜਾਣੀ ਪਵੇ ਕਾਨੂੰਨ ਹੋਣਾ ਚਾਹੀਦਾ ਵੀ ਇਹ ਜ਼ਰੂਰੀ ਆ ਪੰਜਾਬੀ ਜੀ, ਬਿਲਕੁਲ ਪੰਜਾਬ ਚਾਹੀਦਾ, ਮਿਹਰਬਾਨੀ, ਬਹੁਤ ਮਿਹਰਬਾਨੀ ਜੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸਰ, ਕੌਣ ਬੋਲਦੇ? ਮੈਂ ਕਰਨੈਲ ਸਿੰਘ ਬੋਲ ਰਿਹਾ, ਕੈਲੀਫੋਰਨੀਆ। ਜੀ ਕਰਨੈਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ? ਪੰਜਾਬੀ ਮਾਂ ਬੋਲੀ ਦੀ ਗੱਲ ਚੱਲ ਰਹੀ ਹੈ, ਪੰਜਾਬੀ ਬਾਰੇ ਬੋਲਣਾ ਚਾਹੁੰਦਾ ਸੀ ਕਿ ਜਿੱਥੇ ਪੰਜਾਬ ਦੀ ਗੱਲ ਕੀਤੀ ਨਾ, ਹਾਂਜੀ, ਕਈ ਸਕੂਲਾਂ 'ਚ ਜੁਰਮਾਨਾ ਕਰਦੇ ਨੇ, ਹਾਂਜੀ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਨੀ ਪੰਜਾਬੀ ਬੋਲਦਾ, ਉਹ ਇੰਗਲਿਸ਼ ਬੋਲਦਾ, ਉਹਨੇ ਸਾਰੀ ਇੰਗਲਿਸ਼ ਚੁੱਕੀ ਹੈ, ਤੇ ਬਾਕੀ ਕੀ ਕਰਨੀ ਇਹਦੇ ਨਾਲ ਲਾਗੂ ਕਰਨੀ? ਹਾਂਜੀ ਦੇਖੋ, ਇੱਥੇ ਕੋਈ ਪੁੱਛਦਾ ਨਹੀਂ, ਪਾਕਿਸਤਾਨ ਦੇ ਲੋਕਾਂ ਨੇ ਕੱਲ੍ਹ ਮੇਰੇ ਖਿਆਲ ਲੱਖਾਂ ਲੋਕ, ਪਰਸੋਂ ਆਹ 21 ਤਰੀਕ ਨੂੰ ਪਰਸੋਂ ਸੀਗੀ, ਸੜਕਾਂ ਦੇ ਉੱਪਰ ਸੀਗੇ, ਔਰ ਉਹਦੇ 'ਚ ਵੱਡੇ ਵੱਡੇ ਸਾਹਿਤਕਾਰ, ਗਾਇਕ, ਕਬੱਡੀ ਪਲੇਅਰ ਸਾਰੇ ਸੜਕਾਂ ਦੇ ਉੱਪਰ ਆਏ ਸੀਗੇ। ਹਾਂਜੀ, ਆਪਣੇ ਕੋਈ ਆਪਣੇ ਕੁਛ ਵੀ ਨਹੀਂ ਲਾਗੂ ਕਰਨੇ, ਪਰ ਕਰਦੇ ਨਹੀਂ, ਕਰਦੇ ਨਹੀਂ ਹੈਗੇ ਜੀ, ਤੇ ਆਪਣੇ ਕੋਈ ਹਿਲਜੁਲ ਨਹੀਂ ਹੋਈ ਜੀ। ਤੇ ਕੈਪਟਨ ਸਾਹਿਬ ਵੀ ਬੋਲਦੇ ਨੇ ਇੰਗਲਿਸ਼, ਪਤਾ ਨਹੀਂ ਜਿਵੇਂ ਕਿਹੜੇ ਫਾਰਨ ਤੋਂ ਆਏ, ਫਾਰਨ ਵਾਲੇ ਹੀ ਨੇ ਤਕਰੀਬਨ। ਹਾਂ, ਫਿਰ ਫਲੋ ਵੀ ਕੋਈ ਨਹੀਂ ਖਾਸ ਹੋਦਾ, ਜਿਹੜਾ ਇੰਗਲਿਸ਼ ਦੇ ਜਿਹੜਾ ਵੀ ਬਹੁਤ ਬੋਲੀ ਜਾਂਦਾ ਜੀ ਜੀ, ਉਹ ਇਹਨੇ ਇੰਗਲਿਸ਼ ਚੁੱਕੀ ਜੀ। ਕਰਨੈਲ ਸਿੰਘ ਜੀ, ਕੀ ਕਰਨਾ ਚਾਹੀਦਾ ਪੰਜਾਬ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ? ਸਾਨੂੰ ਨਹੀਂ, ਵੈਸੇ ਇਹ ਤਾਂ ਸਰਕਾਰਾਂ ਨੂੰ ਚਾਹੀਦਾ ਕਿ ਲਾਗੂ ਕਰ ਜ਼ਰੂਰੀ ਨਹੀਂ, ਆਪਣੇ ਮੈਨੂੰ ਵੀ ਦਫ਼ਤਰਾਂ 'ਚ ਚਿੱਠੀਆਂ ਜਿਹੜੀਆਂ ਪੰਜਾਬੀ ਚਾਹੀਦੀਆਂ, ਹੋਰ ਕਈ ਵਾਰ ਕੋਈ ਅਸਰ ਹੁੰਦਾ ਨਹੀਂ ਕਿਸੇ ਦਫ਼ਤਰਾਂ 'ਚ, ਕੰਮ ਪੰਜਾਬੀ 'ਚ ਨਹੀਂ ਹੁੰਦਾ, ਪੰਜਾਬੀ ਨੂੰ ਆਪਾਂ ਜਿਹੜੇ ਉੱਥੇ ਬੋਰਡ ਵਗੈਰਾ ਵੀ ਦੇਖਦੇ ਹਾਂ, ਉਹ ਹੁਣ ਕੁਛ ਇਲਾਕਿਆਂ ਦੇ ਵਿੱਚ ਉੱਪਰ ਪੰਜਾਬੀ ਕੀਤੀ ਹੈ, ਨਹੀਂ ਤਾਂ ਪੰਜਾਬੀ ਥੱਲੇ ਸੀ ਪਹਿਲਾਂ ਇੰਗਲਿਸ਼। ਹਾਂ, ਉੱਥੇ ਉਹ ਕੀਤੀ, ਚਲੋ ਵੀ ਲੋਕਾਂ ਦਾ ਮਤਲਬ ਕਿ ਉਪਰਾਲਾ ਸੀ ਥੋੜ੍ਹਾ ਬਹੁਤ, ਤਾਂ ਕਰਕੇ। ਹਾਂਜੀ ਹਾਂਜੀ ਹਾਂਜੀ, ਚਲੋ ਮਿਹਰਬਾਨੀ, ਇਹ ਚਾਹੀਦੀ ਸਸਤੀ ਨਾਲ ਚਾਹੀਦੀ ਹੈ ਵਰਤਣੀ। ਹਾਂ ਚਲੋ, ਮਿਹਰਬਾਨੀ ਜੀ, ਸਹਿਕਾਰ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਕਾਲ ਕੀਤੀ, ਥੈਂਕ ਯੂ ਜੀ। ਹੈਲੋ, ਤੁਸੀਂ ਆਉਂਦੇ ਰਹੋ, ਸਤਿ ਸ਼੍ਰੀ ਅਕਾਲ ਜੀ। ਆਪਣਾ ਗੁਰਮੇਲ ਸਿੰਘ ਜੀ ਧੀਰ ਸਾਹਿਬ, ਜਗਤਾਰ ਸਿੰਘ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ ਅਤੇ ਸਾਰੇ ਭੈਣਾਂ ਭਰਾਵਾਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਅਤੇ ਇੱਕ ਮੈਂ ਪਹਿਲਾਂ ਜ਼ਿਕਰ ਕੀਤਾ ਤੁਹਾਡੇ ਕਨੇਡਾ ਦਾ, ਚਲੋ ਧੰਨਵਾਦ ਵੀ ਕਰਦੇ ਅਸੀਂ ਕਨੇਡਾ ਗੌਰਮੈਂਟ ਦਾ,
ਉੱਥੇ ਇੱਕ ਮਿੰਟ ਦਾ ਮੌਨ ਰੱਖਿਆ ਗਿਆ ਜੀ ਬਕਾਇਦਾ ਕਿਸਾਨਾਂ ਦੀ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਵਿੱਚ ਸ਼ਰਧਾਂਜਲੀ ਦੇਣ ਵਾਸਤੇ। ਹਾਂਜੀ, ਉਹ ਕੈਨੇਡਾ ਦੀ ਪਾਰਲੀਮੈਂਟ ਵਿੱਚ ਇੱਕ ਮਿੰਟ ਦਾ ਮੌਨ ਰੱਖਿਆ ਗਿਆ ਜਿਹੜੇ 200 ਤੋਂ ਵੱਧ ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਇਹ ਦੁੱਖ ਆਪਣਾ ਸਾਰਿਆਂ ਦਾ ਸਾਂਝਾ ਹੀ ਆ, ਇਨਸਾਨੀਅਤ ਦਾ, ਸਾਰੀ ਇਨਸਾਨੀਅਤ ਦਾ ਦੁੱਖ ਸਾਂਝਾ। ਕੋਈ ਇੱਕ ਗੱਲ ਨਹੀਂ ਹੈਗੀ ਵੀ ਸਿੱਖਾਂ ਦਾ ਜਾਂ ਸਾਰੀ ਦੁਨੀਆਂ ਦੇ ਜੋ ਵੀ ਇਨਸਾਨ ਇਨਸਾਨੀਅਤ ਦੇ ਬਿਲੀਵ ਕਰਦੇ ਨੇ, ਬਿਲਕੁਲ ਦੁੱਖ ਸਾਂਝਾ। ਮੈਂ ਜੀ ਮਾੜਾ ਹੋਰ ਰੱਖੋ। ਹਾਂਜੀ ਜੀ ਧੀਰ ਸਾਹਿਬ, ਕੰਟੀਨਿਊ ਪਲੀਜ਼। ਹਾਂਜੀ, ਮੈਂ ਤਾਂ ਇਹ ਵੀ ਚਾਹੁੰਦਾ ਕਿ ਤੁਸੀਂ ਆਪਣੇ ਯੂਨਾਈਟਿਡ ਸਟੇਟਸ ਦੇ ਵਿੱਚ ਸੈਨੇਟਰ ਦੇ ਉੱਤੇ ਜ਼ੋਰ ਪਾਵੋ ਕਿ ਇਹ ਕਾਂਗਰਸ ਦੇ ਵਿੱਚ ਇਹ ਮੋਸ਼ਨ, ਇੱਕ ਮਿੰਟ ਦਾ ਮੋਸ਼ਨ ਰਹਿਣ ਦਾ ਮੋਸ਼ਨ ਪਾਸ ਕਰਨ, ਕਿਉਂਕਿ ਅਮਰੀਕਾ ਦਾ ਜ਼ਿਆਦਾ ਅਸਰ ਪੈਂਦਾ ਇੰਡੀਆ ਦੇ ਉੱਤੇ ਕੈਨੇਡਾ ਦੇ ਨਾਲੋਂ। ਅਤੇ ਹੁਣ ਮੈਂ ਗੱਲ ਕਰਨੀ ਚਾਹੁੰਦਾ ਸਾਡੇ ਆਪਣੇ ਜਸਟਿਨ ਟਰੂਡੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਔਰ ਜੋ ਬਾਈਡਨ ਅਮੈਰੀਕਨ ਪ੍ਰੈਜੀਡੈਂਟ ਨੇ ਅੱਜ ਤਕਰੀਬਨ ਇੱਕ ਘੰਟਾ ਬਾਈਲੈਟਰਲ ਗੱਲਬਾਤ ਕੀਤੀ ਆ ਜੀ, ਕਿਉਂਕਿ ਪਿਛਲੀ ਡੋਨਲਡ ਟਰੰਪ ਦੀ ਸਰਕਾਰ ਨੇ ਤਾਂ ਬਹੁਤ ਕੈਨੇਡਾ ਦੇ ਨਾਲ ਇਹਨਾਂ ਦੇ ਰਿਲੇਸ਼ਨ ਖਰਾਬ ਰਹੇ, ਤੇ ਜੋ ਬਾਈਡਨ ਇਹਨਾਂ ਦੇ ਨਾਲ ਗੱਲ ਕੀਤੀ ਜਿਹਦੇ ਵਿੱਚ ਇਹਨਾਂ ਨੇ, ਦੇਖੋ ਪਹਿਲਾਂ ਤਾਂ ਇੱਕ ਗੱਲ ਦੇਖੋ ਕਿ ਕੈਨੇਡਾ ਤੇ ਯੂ ਐਸ ਏ ਦਾ ਬਾਰਡਰ 8000 ਕਿਲੋਮੀਟਰ ਲੰਮਾ ਬਾਰਡਰ ਆ, ਦੁਨੀਆ ਵਿੱਚ ਸਭ ਤੋਂ ਜ਼ਿਆਦਾ ਲੰਮਾ ਬਾਰਡਰ ਆ ਇਹਨਾਂ ਦੋਨਾਂ ਦੇਸ਼ਾਂ ਦਾ ਜੀ, ਤੇ ਇਹਨਾਂ ਦਾ $40 million ਤੋਂ ਹਰ ਰੋਜ਼ ਦਾ ਟ੍ਰੇਡ ਹੁੰਦਾ ਆਪਸ ਵਿੱਚ ਜੀ। ਹਾਂਜੀ, $40 million ਤੋਂ ਉੱਤੇ। ਫਿਰ ਤੁਸੀਂ ਅੱਜ ਇਹਨਾਂ ਨੇ ਗੱਲ ਕੀਤੀ ਆ ਇਨਵਾਇਰਮੈਂਟ ਦੇ ਤੇ ਨੌਕਰੀਆਂ ਬਾਰੇ, ਤੇ ਆਪਣੇ ਜਿਹੜਾ ਕੋਰੋਨਾ ਵਾਇਰਸ COVID-19 ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ, ਦਵਾਈ ਬਾਰੇ ਸਾਰੀ ਗੱਲਬਾਤ ਕੀਤੀ ਆ। ਤੇ ਸਾਡੇ ਜਿਹੜੇ ਅਲਬਰਟਾ ਦੇ ਵਿੱਚ ਤੇਲ ਸਭ ਤੋਂ ਜ਼ਿਆਦਾ ਹੁੰਦਾ ਜੀ, ਤੇ ਉੱਥੇ ਦੀ ਜਿਹੜੀ ਗੌਰਮੈਂਟ ਆ ਬਹੁਤ ਇਸ ਚੀਜ਼ ਦੀ ਫਿਕਰਮੰਦ ਆ ਕਿ ਜਿਹੜੀ ਆਇਲ ਪਾਈਪ ਲਾਈਨ ਆ ਉਹ ਜੋ ਬਾਈਡਨ ਸਾਹਿਬ ਨੇ ਕੈਂਸਲ ਕਰ ਦਿੱਤੀ, ਤੇ ਨੌਕਰੀਆਂ ਦਾ ਵੀ ਬਹੁਤ ਕੰਸਰਨ। ਮਿਹਰਬਾਨੀ, ਮੈਂ ਇੱਕ ਮਿੰਟ ਹੋਲਡ ਰੱਖੋ, ਮਾੜਾ ਹੋਲਡ ਰੱਖੋ ਜੀ। ਕਾਲਾਂ ਬਹੁਤ ਸਾਰੀਆਂ ਕਾਲਾਂ ਜਿਹੜੀਆਂ ਹੋਲਡ ਕਰਨੀਆਂ ਜ਼ਰੂਰੀ ਹੈਗੀਆਂ ਨਾਲ ਨਾਲ, ਕਿਉਂਕਿ ਫਿਰ ਕੱਟ ਜਾਂਦੀਆਂ ਕਾਲਾਂ ਥੋੜ੍ਹੀ ਦੇਰ ਬਾਅਦ। ਜੀ ਧੀਰ ਸਾਹਿਬ ਕੰਟੀਨਿਊ ਜੀ। ਜੀ ਹੈਲੋ ਜੀ ਧੀਰ ਸਾਹਿਬ। ਹਾਂਜੀ, ਤੇ ਇਨਵਾਇਰਮੈਂਟ ਦੀ ਵੀ ਗੱਲ ਕੀਤੀ ਆ ਵੀ ਦੁਨੀਆ ਦਾ ਇਨਵਾਇਰਮੈਂਟ ਕਿਸ ਤਰ੍ਹਾਂ ਡਾਊਨ ਕਰਨਾ, ਕਿਉਂਕਿ ਜਿਹੜੀ ਕਾਰਬਨ ਮੋਨੋਡਾਈਆਕਸਾਈਡ ਆ ਉਹ ਦੁਨੀਆ ਦੇ ਵਿੱਚ ਵੱਧਦੀ ਜਾਂਦੀ ਆ ਤੇ ਆਕਸੀਜਨ ਇਟਾਲੀਅਨ ਦੂਜੀਆਂ ਲੈਂਗੁਏਜ ਆਉਂਦੀਆਂ ਨੇ, ਤੇ ਪੰਜਾਬੀ ਜ਼ਬਾਨ ਇਹੋ ਜਿਹੀ ਆ ਜੀ। ਦੇਖੋ ਮੈਂ ਲੇਖ ਲਿਖਦਾ ਰਿਹਾ ਪੰਜਾਬੀ ਵਿੱਚ, ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ ਤੂੰ ਇੰਗਲਿਸ਼ ਚ ਲਿਖਿਆ ਕਰ, ਮੈਂ ਕਿਹਾ ਕਿਉਂ ਲਿਖਾਂ, ਜਿਹੜੀ ਪੰਜਾਬੀ ਜ਼ਬਾਨ ਆ ਇੰਨੀ ਸ਼ਾਨਦਾਰ ਜ਼ਬਾਨ ਆ, ਉਹ ਆਪਣੇ ਬੰਦੇ ਨੀ ਕਿਹਾ ਸੀ ਨਾਲੇ। ਵੈਸੇ ਤਾਂ ਮੈਨੂੰ ਦੁੱਖ ਹੋਇਆ ਤੇ ਵੀ ਇਹ ਗੱਲਾਂ ਇਸ ਤਰ੍ਹਾਂ ਦੀਆਂ ਕਰਦੇ ਨੇ, ਕਿਉਂਕਿ ਮੇਰੀ ਪੰਜਾਬੀ ਆਪਣੀ ਮਦਰ ਭਾਸ਼ਾ ਮਦਰ ਟੰਗ ਆ ਮੇਰੀ, ਮੈਂ ਕਿਉਂ ਲਿਖਾਂ ਇੰਗਲਿਸ਼ ਦੇ ਵਿੱਚ। ਤੇ ਪੰਜਾਬੀ ਜਿਹੜੀ ਆ ਬੜੀ ਸ਼ਾਨਦਾਰ ਜ਼ਬਾਨ ਆ, ਤਕਰੀਬਨ ਦੁਨੀਆਂ ਦੇ ਵਿੱਚ ਕੋਈ 24-25 crore ਲੋਕੀ ਬੋਲਦੇ ਆ ਪੰਜਾਬੀ, ਸਾਰੇ ਧਰਮਾਂ ਦੇ ਬੋਲਦੇ ਨੇ। ਪਰ ਦੇਖੋ ਇੱਕ ਗੱਲ ਇਹ ਨੇ ਕਿ ਜਿਹੜੀ ਆਪਣੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਇੰਗਲਿਸ਼ ਕਾਨਵੈਂਟ ਸਕੂਲਾਂ ਨੇ ਉਹਨਾਂ ਨੇ ਸਾਡਾ ਨੁਕਸਾਨ ਕੀਤਾ। ਅੱਛਾ, ਇਹਦਾ ਹੱਲ ਕੀ ਹੈ? ਜਿਵੇਂ ਮੈਂ ਧੀਰ ਸਾਹਿਬ ਗੱਲ ਕੀਤੀ ਹੈ ਕਿ ਪਾਕਿਸਤਾਨ ਦੇ ਵਿੱਚ ਤਾਂ ਬੜੇ ਵੱਡੇ ਪੱਧਰ 'ਤੇ ਉਹ ਕਹਿੰਦੇ ਜੀ ਲਾਗੂ ਹੋਣੀ ਚਾਹੀਦੀ ਪਹਿਲੀ ਤੋਂ ਲੈ ਕੇ BA ਤੱਕ। ਹਾਂਜੀ, ਹੋਣੀ ਚਾਹੀਦੀ, ਇਹ ਤਾਂ ਉਹਨਾਂ ਨੂੰ ਬਹੁਤ ਦੇਰ ਪਹਿਲਾਂ ਕਰਨ ਦੇਣੀ ਚਾਹੀਦੀ ਸੀ, 20-25 years ਪਹਿਲਾਂ, ਤੇ ਉਹ ਕਾਫ਼ੀ ਪਿੱਛੇ ਪੈ ਗਏ। ਪਰ ਉਹਨਾਂ ਦੇ ਵੀ ਮੈਂ ਕਈ ਵਾਰੀ ਦੇਖਿਆ ਆਪਣੇ ਬੱਚਿਆਂ ਦੇ ਨਾਲ ਪਾਕਿਸਤਾਨੀ ਮਾਂ ਬਾਪ ਉਰਦੂ ਬੋਲਦੇ ਨੇ, ਕਿਉਂ ਦੇਖੋ ਜਿੰਨੇ ਵੀ ਸ਼ਾਇਰ ਹੋਏ ਨੇ ਪੰਜਾਬੀ ਦੇ ਵਿੱਚ ਵੱਡੇ ਵੱਡੇ, ਤੇ ਚਾਹੇ ਤੁਸੀਂ ਵਾਰਸ਼ਾ ਲਾ ਲਓ, ਬੁੱਲੇ ਸ਼ਾਹ ਲਾ ਲਓ, ਸੁਲਤਾਨ ਬਾਹੂ ਲਾ ਲਓ, ਜੀ ਹੀਰ ਵਾਰ, ਤੇ ਬਾਬਾ ਸ਼ੇਖ ਫਰੀਦ, ਬਾਬਾ ਬੁੱਲੇ ਸ਼ਾਹ, ਵੱਡੇ ਵੱਡੇ ਸ਼ਾਇਰ ਕਈਆਂ ਦੇ ਇਸ ਵੇਲੇ ਮੈਨੂੰ ਨਾਂ ਨਹੀਂ ਯਾਦ ਆ ਰਹੇ,
ਸਾਡੇ ਇੰਡੀਆ ਦੇ ਵਿੱਚ ਸ਼ਿਵ ਕੁਮਾਰ ਬਟਾਲੀ ਵੀ ਦੇਖ ਲਓ ਬਿਲਕੁਲ ਬਿਲਕੁਲ ਕੀ ਕੁਛ ਲੈ ਕੇ ਚਲੇ ਗਏ ਨੇ ਬਾਕੀ ਦੂਸਰੇ ਨਾਨਕ ਸਿੰਘ ਨਾਵਲਿਸਟ ਗੁਰਬਖਸ਼ ਸਿੰਘ ਮੁਸਾਫਰ ਤੇ ਹੋਰ ਦੂਸਰੇ ਰਾਈਟਰ ਬਹੁਤ ਹੋਏ ਨੇ ਜਿਨ੍ਹਾਂ ਨੇ ਬੜਾ ਕੁਛ ਲਿਖਿਆ ਪੰਜਾਬੀ ਦਾ ਲਿਟਰੇਚਰ ਬੜਾ ਸ਼ਾਨਦਾਰ ਆ ਇਸ ਨੂੰ ਜੇ ਤੁਸੀਂ ਸਹੀ ਤਰੀਕੇ ਨਾਲ ਬੋਲੋ ਜੀ ਜੀ ਸਹੀ ਤਰੀਕੇ ਨਾਲ ਪੰਜਾਬੀ ਇੱਕ ਬਹੁਤ ਮਿੱਠੀ ਜ਼ਬਾਨ ਆ ਬਾਬੇ ਨਾਨਕ ਸਾਡੇ ਤਾਂ ਗੁਰੂਆਂ ਨੇ ਸਾਰਾ ਐਡਾ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਵੀ ਲਿਖਿਆ ਭਾਈ ਕਾਨ ਸਿੰਘ ਨਾਭਾ ਨੇ ਦੇਖੋ ਕਿੱਡਾ ਵੱਡਾ 5 ਕਿਲੋ ਭਾਰ ਦਾ ਸ਼ਬਦ ਕੋਸ਼ ਹਾਂਜੀ ਐਨਸਾਈਕਲੋਪੀਡੀਆ ਪੰਜਾਬੀ ਦਾ ਲਿਖਿਆ ਹੋਇਆ ਉਹਨਾਂ ਨੇ ਪਰ ਜੇ ਕੋਈ ਪੜ੍ਹਦੇ ਹੀ ਨੀ ਤੁਸੀਂ ਉਹ ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਿਆ ਵਾ ਉਹਦੀ ਸਟੀਕ ਲੈ ਕੇ ਬੰਦੇ ਪੜ੍ਹ ਸਕਦੇ ਨੇ ਜੇ ਪੜ੍ਹਨਾ ਹੋਵੇ ਬਿਲਕੁਲ ਜੀ ਚਲੋ ਮਿਹਰਬਾਨੀ ਬਹੁਤ ਤੁਹਾਡੀ ਧੀਰ ਸਾਹਿਬ ਓਕੇ ਜੀ ਥੈਂਕ ਯੂ ਬਹੁਤ ਨਾਲ ਦੀ ਨਾਲ ਇੱਕ ਬ੍ਰੇਕ ਲੈਂਦੇ ਜੀ ਬ੍ਰੇਕ ਤੋਂ ਫਿਰ ਹਾਜ਼ਰ ਹੋਵਾਂਗੇ ਤਾਂ ਕੱਲ੍ਹ ਸਿਲਸਿਲਾ ਜਾਰੀ ਰਹੇਗਾ ਦੇਖਦੇ ਰਹੋ ਜਸ ਪੰਜਾਬੀ ਹਾਜ਼ਰ ਜੀ ਇੱਕ ਵਾਰ ਫਿਰ ਅਤੇ ਨਾਲ ਦੀ ਨਾਲ ਕੱਲ੍ਹ ਵਾਲੇ ਪਾਸੇ ਚੱਲਦੇ ਹਾਂ ਜਾਣਦੇ ਤੁਹਾਡੇ ਵਿਚਾਰ ਕੀ ਨੇ ਜੀ ਪੰਜਾਬੀ ਮਾਂ ਬੋਲੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੀ ਹੋਣਾ ਚਾਹੀਦਾ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਭਾਅ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਹਾਂਜੀ ਸਿੱਖ ਹੋ ਜੀ ਹਾਂਜੀ ਹਾਂਜੀ ਕੁਲਦੀਪ ਸਿੰਘ ਹਾਂਜੀ ਹਾਂਜੀ ਮੈਂ ਪੰਜਾਬੀ ਬਾਰੇ ਦੱਸਣਾ ਸੀ ਜੀ ਜ਼ਰੂਰ ਪਹਿਲਾਂ ਤਾਂ ਪਰਿਵਾਰ ਤੋਂ ਸ਼ੁਰੂ ਕਰੋ ਪੰਜਾਬੀ ਜਿਹੜੀ ਹੈ ਅਸੀਂ ਪਰਿਵਾਰਾਂ 'ਚ ਹੀ ਨਹੀਂ ਬੋਲਦੇ ਸਰਕਾਰ ਨੂੰ ਤਾਂ ਬਾਅਦ 'ਚ ਦੋਸ਼ ਦੇਈਏ ਜੀ ਬਿਲਕੁਲ ਅਸੀਂ ਪਰਿਵਾਰ ਦੇ ਵਿੱਚ ਅਸੀਂ ਪੰਜਾਬੀ ਨੂੰ ਇੰਨੀ ਅਵੋਇਡ ਕਰਦੇ ਹਾਂ ਕਿ ਅਸੀਂ ਬੋਲਣੀ ਨਹੀਂ ਆ ਜੇ ਹੁਣ ਹਾਲ ਇਹ ਹੋ ਗਿਆ ਭਾਜੀ ਜਿਹੜੀ ਪੰਜਾਬੀ ਬੋਲ ਵੀ ਰਹੇ ਨਾ ਲੋਕ ਈਵਨ ਮੀਡੀਆ 'ਤੇ ਵੀ ਬੋਲੀ ਜਾ ਰਹੀ ਹੈ ਤੁਹਾਡੇ ਜਸ ਪੰਜਾਬੀ 'ਤੇ ਵੀ ਮੈਂ ਦੇਖਦੀ ਹਾਂ ਉਹ ਬੇਸਿਕਲੀ ਬਹੁਤ ਜਣੇ ਹਿੰਦੀ ਦਾ ਅਨੁਵਾਦ ਕਰੀ ਜਾਂਦੇ ਨੇ ਮੈਂ ਦੇਖਦਿਆਂ ਦੇਖਦਿਆਂ 5-7 ਸਾਲਾਂ ਵਿੱਚ ਪੰਜਾਬੀ ਦੀ ਰੂਪ ਰੇਖਾ ਬਿਲਕੁਲ ਹਿੰਦੀ ਬਣ ਗਈ ਕਹਿਣਗੇ ਮੈਂ ਉੱਥੇ ਜਾ ਨਹੀਂ ਪਾਇਆ ਉਹ ਹਿੰਦੀ 'ਚ ਕਹਿੰਦੇ ਮੈਂ ਜਾ ਨਹੀਂ ਸਕਿਆ ਉਹ ਉੱਥੇ ਨਕਮਸਤਕ ਹੋਏ ਸਿੱਧਾ ਸਿੰਪਲੀ ਕਹੋ ਉਹਨਾਂ ਨੇ ਉੱਥੇ ਮੱਥਾ ਟੇਕਿਆ ਜਿਹੜੀ ਬੋਲੀ ਆ ਨਾ ਬਿਲਕੁਲ ਬਿਲਕੁਲ ਉਹਨੂੰ ਕੁਛ ਹੋਰ ਦਾ ਹੋਰ ਹੀ ਬਣ ਗਿਆ ਉਹ ਪੰਜਾਬੀ ਹੀ ਪਹਿਲੀ ਗੱਲ ਤਾਂ ਜੀ ਬਿਲਕੁਲ ਬਹੁਤ ਸਹੀ ਗੱਲ ਹਾਂਜੀ ਦੂਸਰਾ ਘਰਾਂ ਦੇ ਵਿੱਚ ਬਹੁਤ ਜ਼ੋਰ ਦੇਣ ਦੀ ਲੋੜ ਹੈ ਜੇ ਤੁਸੀਂ ਬੋਲੋਗੇ ਇਹ ਜਿਵੇਂ ਕਹਿੰਦੇ ਨੇ ਇਕਨੋਮਿਕ ਸਪਲਾਈ ਐਂਡ ਡਿਮਾਂਡ ਉਹ ਤਾਂ ਪੰਜਾਬੀ ਅਲੋਪ ਹੋ ਰਹੀ ਹੈ ਲੋਕ ਆਪ ਨਹੀਂ ਬੋਲਦੇ ਜਦੋਂ ਲੋਕ ਜੇ ਕੋਈ ਬੋਲਦਾ ਉਹਨੂੰ ਸਮਝਦੇ ਵੀ ਸ਼ਾਇਦ ਇਹ ਘੱਟ ਪੜ੍ਹਿਆ ਲਿਖਿਆ ਬਿਲਕੁਲ ਤੇ ਮੈਂ ਤੁਹਾਨੂੰ ਦੱਸਦੀ ਹਾਂ ਮੇਰੇ ਹਸਬੈਂਡ ਨੇ ਜਦੋਂ ਪੱਗ ਨਵੀਂ ਨਵੀਂ ਬੰਨਣੀ ਸ਼ੁਰੂ ਕੀਤੀ ਇੱਥੇ ਤੇ ਉਹ ਇੱਕ ਸਟੋਰ ਤੇ ਗਏ ਜਦੋਂ ਕਹਿੰਦੇ ਮੈਂ ਸਟੋਰ ਤੇ ਗਿਆ ਤੇ ਉਹ ਅੱਗੇ ਚੰਗੇ ਭਲੇ ਜਾਂਦੇ ਸੀ ਕਹਿੰਦੇ ਉਹ ਜਿਹੜਾ ਸਟੋਰ ਵਾਲਾ ਬੰਦਾ ਸੀ ਚਲੋ ਇਹ ਤਾਂ ਗੋਰੇ ਸੀਗੇ ਉਹਨਾਂ ਦੇ ਦਿਮਾਗ 'ਚ ਇਮੇਜ ਇਹ ਹੋ ਗਈ ਵੀ ਦੇਖ ਕੇ ਨਾ ਵੀ ਸ਼ਾਇਦ ਇਹਨੂੰ ਇੰਗਲਿਸ਼ ਨਹੀਂ ਆਉਂਦੀ ਹੋਣੀ ਪੜ੍ਹਿਆ ਲਿਖਿਆ ਨਹੀਂ ਹੋਣਾ ਉਹ ਕਹਿੰਦੇ ਮੇਰੇ ਹੱਥ ਤੇ ਪੈਸੇ 'ਚੋਂ ਚੇਂਜ ਰੱਖੀ ਮੈਨੂੰ ਹੌਲੀ ਹੌਲੀ ਬੋਲ ਕੇ ਦੱਸੇ ਯੂ ਗਾਟ $10.50 ਬੈਕ ਉਹ ਕਹਿੰਦੇ ਅੱਗੇ ਚੰਗਾ ਭਲਾ ਜਿਹੜਾ ਵੈਸੇ ਚਾਹੀਦਾ ਤਾਂ ਹੈ ਕੁਛ ਨਾ ਕੁਛ ਏਦਾਂ ਦਾ ਜਿਵੇਂ ਪਾਕਿਸਤਾਨ ਵਾਲੇ ਕਹਿੰਦੇ ਜੀ ਸਕੂਲਾਂ ਤੋਂ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਤਾਂ ਜੁਰਮਾਨਾ ਕਰਦੇ ਨੇ ਜੀ ਉਹ ਕਹਿੰਦੇ ਸਰਕਾਰੀ ਸਕੂਲ ਹੋਵੇ ਚਾਹੇ ਪ੍ਰਾਈਵੇਟ ਹੋਵੇ ਪੰਜਾਬੀ ਲਾਜ਼ਮੀ ਹੋਣੀ ਚਾਹੀਦੀ ਉਹ 'ਚ ਪੰਜਾਬੀ ਤਾਂ ਹੈਗੀ ਹਾਂਜੀ ਸਰਕਾਰੀ ਹੈਗੀ ਹਾਂਜੀ ਪਰ ਗੱਲ ਹੈ ਨਾ ਮਾਂ ਬਾਪ ਨਹੀਂ ਕਿਹਾ ਫਿਰ ਰਾਜੀ ਉਹ ਕਹਿੰਦੇ ਸਕੂਲ ਚਲਾਉਣਾ ਫਿਰ ਉਹ ਜਦੋਂ ਕਹਿੰਦੇ ਅੰਗਰੇਜ਼ੀ ਸਕੂਲ ਚਲਾਉਣਾ ਹੈ ਤਾਂ ਤੁਸੀਂ ਆਪਣਾ ਅੰਗਰੇਜ਼ੀ ਦਾ ਪਰਪਸ ਹੈ ਫਿਰ ਤੁਹਾਡੇ ਜਾਣਾ ਨੂੰ ਜੁਰਮਾਨਾ ਕਰਨਾ ਫਿਰ ਤੁਸੀਂ ਲਾਈ ਬੱਚੇ ਨੂੰ ਪ੍ਰਾਈਵੇਟ ਦਿੱਤਾ ਤਾਂ ਉਹਦੀ ਮਰਜ਼ੀ ਚਲਣੀ ਹੈ ਇਹ ਵੀ ਗੱਲ ਸਹੀ ਹੈ ਜੀ ਇਹ ਵੀ ਮੀਡੀਆ 'ਚ ਪੈਰ ਨਹੀਂ ਰੱਖ ਸਕਦੇ ਹਾਂ ਇਹ ਵੀ ਸਹੀ ਗੱਲ ਤੁਹਾਡੀ ਹੈ ਡੁੱਬੀ ਤਾਂ ਕਿਤੇ ਜਾਂ ਸਾਹ ਨਾ ਆਇਆ ਜਦੋਂ ਅਸੀਂ ਹੀ ਨਹੀਂ ਚਾਹੁੰਦੇ ਕਰਨਾ ਤਾਂ ਮੁੜ ਕੇ ਸਰਕਾਰਾਂ ਹੀ ਕਰਨਗੀਆਂ ਚਲੋ ਮਿਹਰਬਾਨੀ ਜੀ ਬਹੁਤ ਤੁਹਾਡੀ ਬਹੁਤ ਮਿਹਰਬਾਨੀ ਥੈਂਕ ਯੂ ਥੈਂਕ ਯੂ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਰਾਜ ਕੁਮਾਰ ਜੀ ਸਤਿ ਸ਼੍ਰੀ ਅਕਾਲ ਰਾਤੀ ਮੇਲਾ ਤੁਹਾਡਾ ਕੱਲ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਫੋਨ ਵੱਜਦਾ ਸੀ ਮੈਨੂੰ ਲੱਗਿਆ ਹਾਂਜੀ ਮੇਰਾ ਖਰਚਾ ਜਾਂਦਾ ਜੀ ਫੋਨ ਅੱਛਾ ਨਹੀਂ ਮੇਰੇ ਕੋਲ ਹੈ ਜਟਾ ਸਿੰਘ ਜੱਗੀ ਲੇਟ ਸੀ ਹਾਂਜੀ ਚਲੋ ਮੇਰਾ ਚੁੱਕੇ ਆ ਚੁੱਕੇ ਨਹੀਂ ਉਹਨੇ ਨਹੀਂ ਨਹੀਂ ਚੱਕ ਰਿਹਾ ਤੁਹਾਡਾ ਫੋਨ ਜੀ ਹਾਂਜੀ ਕੀ ਕਰਨਾ ਚਾਹੁੰਦੇ ਮੈਂ ਬਾਜੀ ਇਹ ਹੋਇਆ ਵੀ ਪੰਜਾਬ ਵਿੱਚ ਪੰਜਾਬੀ ਬੋਲਣੀ ਛੱਡੀ ਨਹੀਂ ਮੈਂ ਪੰਜਾਬ ਵਿੱਚ ਬੋਲਦੇ ਨਾ ਪੰਜਾਬੀ ਹਾਂਜੀ
ਹੁਣ ਦਿਖਣੀ ਨਹੀਂ ਆਉਣੀ, ਉਰਦੂ ਵਿੱਚ ਹੀ ਲਿਖਦੇ ਹੋ। ਬਿਲਕੁਲ ਉੱਥੇ ਜਿਹਨਾਂ ਨੇ ਕੀਤੀ ਆ ਨਾ ਵਕਾਲਤ ਵੀ ਕੀਤੀ ਆ, ਹਾਂਜੀ ਲਾਭ ਵੀ ਕੀਤਾ ਉਹਨਾਂ ਨੇ, ਲਾਭ ਵੀ ਕੀਤਾ ਆ ਤੇ ਲਾਭ ਵੀ ਉਹਨਾਂ ਦਾ ਉਰਦੂ ਵਿੱਚ ਹੀ ਆ। ਹਾਂ ਬਿਲਕੁਲ ਬਿਲਕੁਲ, ਹੁਣ ਜਿਹੜੇ ਉਧਰੋਂ ਆਏ ਪਾਕਿਸਤਾਨ ਤੋਂ ਇੱਧਰ ਆਏ ਤੇ ਉਰਦੂ ਹੀ ਸਾਰਾ ਲਿਖਦੇ ਸੀ, ਬੋਲਦੇ ਪੰਜਾਬੀ। ਹਾਂਜੀ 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 ਜੀ ਜੀ, ਉਰਦੂ ਵਿੱਚ ਹੀ ਲਿਖਦੇ ਆ, ਉਰਦੂ ਹੀ ਬੋਲਦੇ ਆ। ਹਾਂਜੀ ਹਾਂਜੀ ਚਲੋ, ਬੋਲਦੇ ਪੰਜਾਬੀ ਤਾਂ ਹੋਣੇ ਆ ਤੇ ਬਾਕੀ ਜਿਹੜਾ ਉਰਦੂ ਦੇ ਵਿੱਚ ਲਿਪੀ ਜਿਹੜੀ ਸਾਡੀ ਪੰਜਾਬੀ ਆ ਨਾ, ਮਿਹਰਬਾਨੀ ਜੀ, ਬਹੁਤ ਬਹੁਤ ਮਿਹਰਬਾਨੀ। ਅੱਜ ਪੰਜਾਬੀ ਦੀ ਗੱਲ ਕਰ ਰਹੇ ਸਾਰੇ ਜਣੇ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਰਦਾਰ ਗਿਆਨ ਸਿੰਘ ਜੀ, ਜੀ ਗਿਆਨ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਦੱਸਣ ਲੱਗਾ ਪਾਕਿਸਤਾਨ ਮੈਂ 6-7 ਚੱਕਰ ਮਾਰੇ ਆ। ਅੱਛਾ ਜੀ। 1980-81 ਤੋਂ ਲਾ ਕੇ 87 ਤੀਕਰ ਜੀ ਹੈ, ਹਰ ਸਾਲ ਜਥੇ ਨਾਲ ਜਾਈਦਾ ਸੀਗਾ ਜੀ। ਪਰ ਉੱਥੇ ਮੇਰੇ ਕਾਫੀ ਦੋਸਤ ਵੀ ਬਣ ਗਏ ਸੀ, ਜਲੰਧਰ ਦੇ ਬੰਦੇ ਵੀ ਕਾਫੀ ਮਿਲ ਗਏ ਸੀ। ਉਹ ਕਹਿੰਦੇ ਸੀ ਸਾਡੇ ਤੇ ਪੰਜਾਬੀ ਹੈ ਹੀ ਨੀਗੀ, ਸਕੂਲਾਂ ਚ ਉਰਦੂ ਹੀ ਪੜ੍ਹਾਇਆ ਜਾਂਦਾ, ਮਗਰ ਬੋਲਦੇ ਪੰਜਾਬੀ ਆ ਅਸੀਂ। ਤੇ ਉਹ ਮੇਰੇ ਤੋਂ ਗੁਟਕੇ ਵਗੈਰਾ ਵੀ ਮੰਗਾਉਂਦੇ ਹੁੰਦੇ ਸੀ ਇੱਥੋਂ, ਆਪਣੇ ਜਪਜੀ ਸਾਹਿਬ ਦੇ ਜਾਂ ਸੁੰਦਰ ਗੁਟਕੇ, ਵੀ ਉਰਦੂ ਚ ਪ੍ਰਿੰਟ ਹੋਏ ਹੋਣ ਤੇ ਹੋਵੇ ਪੰਜਾਬੀ ਲੈਂਗੁਏਜ ਉਹਦੀ। ਨਹੀਂ ਇਹ ਇਹਨਾਂ ਨੇ ਮੇਰੇ ਖਿਆਲ ਕੀਤਾ ਜੀ, ਹੁਣ ਕੋਰਟ ਦੇ ਵਿੱਚ ਵੀ ਕੇਸ ਕੀਤਾ ਸੀਗਾ ਪੰਜਾਬੀ ਹੋਣੀ ਚਾਹੀਦੀ। ਮੈਂ ਹੁਣ ਬਾਰੇ ਨਹੀਂ ਪਤਾ, ਮੈਂ 87 ਤੋਂ ਪਹਿਲਾਂ ਦੀ ਗੱਲ ਕਰਦਾ, ਮੈਂ ਉਸ ਤੋਂ ਬਾਅਦ ਨਹੀਂ ਜਾ ਸਕਿਆ। ਉਦੋਂ ਤੇ ਏਦਾਂ ਸੀਗਾ ਹੈ ਜੀ, ਠੀਕ ਹੈ ਜੀ। ਤੇ ਬਾਕੀ ਆਪਣੇ ਜੇ ਆਪਣਾ ਪੰਜਾਬ ਦੀ ਗੱਲ ਕਰੀਏ ਤੇ ਕੈਰੋ ਨੇ ਇਹ 1961 ਤੋਂ ਮਗਰੋਂ ਪੰਜਾਬੀ ਕੰਪਲਸਰੀ ਕੀਤੀ ਸੀ, ਰਜਿਸਟਰੀਆਂ ਵਗੈਰਾ ਪੰਜਾਬੀ ਦੇ ਦੇ, ਫਿਰ ਉਰਦੂ ਚ ਲਿਖਦੇ ਸੀ ਆਪਣੇ ਵੀ। ਅੱਛਾ ਜੀ। ਜਿਹੜੀਆਂ ਆਪਣੇ 60 ਤੋਂ ਪਹਿਲਾਂ ਰਜਿਸਟਰੀਆਂ ਹੋਈਆਂ ਸਾਡੇ ਕੋਲ ਉਹ ਉਰਦੂ ਚ ਲਿਖੀਆਂ ਹੈ, ਜਿਹੜੀਆਂ 60-61 ਤੋਂ ਮਗਰੋਂ ਕੈਰੋ ਨੇ ਲਾਗੂ ਕਰਾਈ ਸੀ, ਵੀ ਜਿਹੜੀ ਜੋ ਵੀ ਲਿਖਾ ਪੜ੍ਹੀ ਹੈਗੀ ਆਪਣੇ ਪੰਜਾਬ 'ਚ ਉਹ ਪੰਜਾਬੀ 'ਚ ਹੀ ਹੋਵੇ। ਤੇ ਇਹਨਾਂ ਨੂੰ ਕੈਦੇ ਫੜਾ ਤੇ ਸੀ ਅਰਜਨਵੀਸਾਂ ਨੂੰ, ਸਾਰਿਆਂ ਨੂੰ। ਅੱਛਾ ਜੀ। ਜਿਹੜੇ ਉਰਦੂ ਦੇ ਅਰਜਨੀਸ਼ ਵੀ ਸੀਗੇ ਸਾਡੇ ਜਲੰਧਰ 'ਚ, ਉਹਨਾਂ ਨੂੰ ਪੰਜਾਬੀ ਪੜ੍ਹਨੀ ਪਈ ਸੀ। ਤੇ ਅੱਜ ਕੱਲ੍ਹ ਤਾਂ ਮੈਂ ਹੁਣ ਰਜਿਸਟਰੀ ਵੈਸੇ ਹਾਂ ਹੁਣ ਵੀ ਕਰਾਈਆਂ ਮੈਂ, ਪਰ ਹੁਣ ਤਾਂ ਕੰਪਿਊਟਰ 'ਚ ਪਾਉਂਦੇ ਆ, ਪਾਉਂਦੇ ਪੰਜਾਬੀ 'ਚ ਆ। ਉਦੋਂ ਹੱਥ ਨਾਲ ਲਿਖਦੇ ਸੀਗੇ, ਮੇਰੇ ਕੋਲ ਰਜਿਸਟਰੀਆਂ ਪੁਰਾਣੀਆਂ ਪਈਆਂ ਕਾਫੀ, ਮੇਰੇ ਕੋਲ 5-7, ਉਹ ਹੱਥ ਨਾਲ ਲਿਖਦੇ ਸੀਗੇ। ਇਹ ਤਕਰੀਬਨ 57-58 ਤੋਂ ਪਹਿਲਾਂ ਲਗਭਗ ਕਹਿ ਲਓ ਸਾਰੀਆਂ ਉਰਦੂ 'ਚ ਹੀ ਸਾਡੇ ਲਿਖੇ ਜਾਂਦੇ ਸੀਗੇ ਜੀ, ਉਰਦੂ ਲੈਂਗੁਏਜ ਪੰਜਾਬੀ ਨਹੀਂ ਸੀ ਲਿਖੀ ਜਾਂਦੀ। ਤੇ ਕੈਰੋ ਨੇ ਆ ਕੇ ਪੰਜਾਬੀ ਚਾਲੂ ਕਰਾਈ ਸੀਗੀ ਜੀ। ਉਦੋਂ ਬਾਅਦ ਲਕਸ਼ਮਣ ਸਿੰਘ ਗਿੱਲ ਨੇ ਬਣਾਇਆ ਸੀਗਾ ਜੀ ਭਾਸ਼ਾ, ਪੰਜਾਬੀ ਭਾਸ਼ਾ ਐਕਟ ਬਣਾਇਆ ਸੀ। ਹਾਂ ਬਸ ਮਤਲਬ ਇਹ ਮੈਨੂੰ ਇੰਨਾ ਮੈਨੂੰ ਪਤਾ ਆ ਵੀ ਜਿਹੜੇ ਕੈਰੋ ਆ ਗਿਆ ਤੇ ਫਿਰ ਹਿਸਟਰੀਆਂ ਪੰਜਾਬੀ ਲਿਖਣ ਲੱਗ ਪਏ, ਤੇ ਉਦੋਂ ਅਜਰਵੀਸ ਕਹਿੰਦੇ ਸੰਤ ਮੁੜ ਕੇ ਪੜ੍ਹਨੇ ਪਾਤਾ ਇਹਨਾਂ ਨੇ, ਬੁੱਢੇ ਹੋ ਗਏ ਉਰਦੂ ਲਿਖਦਿਆਂ ਨੂੰ, ਇੰਨਾ ਕੁ ਪਤਾ ਮੈਨੂੰ। ਤੇ ਹੁਣ ਗਾਂ ਇਸ ਵੇਲੇ ਕੀ ਪੋਜੀਸ਼ਨ ਹੈ ਉੱਥੇ? ਮੈਂ ਤਾਂ ਕਹਿੰਦਾ ਕੌਨਵੈਂਟ ਸਕੂਲਾਂ ਨੇ ਪੱਠਾ ਬਿਠਾ ਲਿਆ ਸਾਡਾ, ਕੌਨਵੈਂਟ ਨੇ ਬਿਠਾਇਆ ਜੀ, 200% ਕੌਨਵੈਂਟ ਨੇ ਬਿਠਾਇਆ, ਔਰ ਸਰਕਾਰਾਂ ਦੀ ਮਿਲੀ ਭਗਤ ਨਾਲ। ਹਾਂ ਸਰਕਾਰਾਂ ਦੀ ਮਿਲੀ ਭੁਗਤ ਹੈ, ਸਰਕਾਰਾਂ ਦੇ ਆਪਣੇ ਸਕੂਲ ਆ, ਹਿੱਸਾ ਬੱਤੀ ਵਿੱਚ ਉਹਨਾਂ ਦੀ ਹੈਗੀ ਆ, ਭਾਵੇਂ ਕੋਈ ਅਕਾਲੀ ਸਰਕਾਰ ਹੈ ਭਾਵੇਂ ਕੋਈ ਕਾਂਗਰਸ ਸਰਕਾਰ ਹੈ, ਬਾਲੇ ਸਕੂਲ ਤਾਂ ਹੈ ਹੀ ਨਹੀਂ, ਹਿੱਸਾ ਬੱਤੀ ਨਾ ਵੀ ਹੋਵੇ ਹੈ ਹੀ। ਸਾਡੇ ਆ ਲਵਲੀ ਯੂਨੀਵਰਸਿਟੀ ਹੈਗੀ ਆ, ਮੇਰੇ ਤਾਂ ਵਰਕਸ਼ਾਪ ਦੇ ਸਾਹਮਣੇ ਲੱਡੂ ਵੇਚਦੇ ਹੁੰਦੇ ਸੀ ਉਹ, ਹੈਂ। ਤੇ ਉਹ ਜਿਹੜਾ ਉਹਨਾਂ ਯੂਨੀਵਰਸਿਟੀ ਖੋਲ੍ਹੀ ਆ ਪ੍ਰੋਫੈਸ਼ਨਲ, ਉਹ 'ਚ ਹਿੱਸਾ ਨਹੀਂ ਹੈਗਾ ਇਹਨਾਂ ਦਾ, 200% ਕੀ ਬਾਲੇ ਨੂੰ, ਬਾਲੇ ਕਾਲਜ ਤਾਂ ਸਰਕਾਰੀ ਪ੍ਰਾਈਵੇਟ ਕਾਲਜ ਹਸਪਤਾਲ ਲੀਡਰਾਂ ਦੇ ਹੀ ਨੇ। ਹਾਂ ਲੀਡਰਾਂ ਦੇ ਆਪਣੇ ਆ, ਠੀਕ ਹੈ ਨਹੀਂ? ਬਿਲਕੁਲ। ਜਦ ਬਾੜ ਹੀ ਖੇਤ ਨੂੰ ਖਾਊਗੀ ਤੇ ਖੇਤ 'ਚ ਕੀ ਉੱਗੂਗਾ? ਜੀ ਜੀ ਜੀ, ਬਹੁਤ ਮਿਹਰਬਾਨੀ। ਬਾੜ ਨੂੰ ਕੌਣ ਅਕਲ ਦੇਵੇ? ਆਪਾਂ ਤਾਂ ਘਰ 'ਚ ਕਹੇ ਨੇ ਬੋਲੀ ਸ਼ੁਰੂ ਕਰੋ। ਜੀ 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 ਬਿਲਕੁਲ, ਬਹੁਤ ਮਿਹਰਬਾਨੀ ਤੁਹਾਡੀ ਕਾਲ ਕਰਨ ਲਈ, ਤੁਹਾਡਾ ਬਹੁਤ ਧੰਨਵਾਦ ਜੀ। ਹਾਂਜੀ ਮਿਹਰਬਾਨੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਕੱਟ ਗਈ ਕਾਲ ਮੇਰੇ ਖਿਆਲ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਅਤੇ ਕੀ ਕਹਿਣਾ ਚਾਹੁੰਦੇ? ਅੱਜ ਦਾ ਜਿਹੜਾ ਵਿਸ਼ਾ ਲਿਆਂਦਾ ਮਾਤ ਭਾਸ਼ਾ ਦਾ ਬਹੁਤ ਵਧੀਆ ਜੀ। ਹਾਂਜੀ, ਇਹ ਇੰਟਰਨੈਸ਼ਨਲ ਮਦਰ ਲੈਂਗੁਏਜ ਜੇ ਜਿਹੜਾ 1990 ਵਿੱਚ ਗਿਆਨ ਚਾਹੀਦਾ ਆਪੇ, ਕਿਸੇ ਨੂੰ ਪਤਾ ਪੰਜਾਬੀ ਲਿਪੀ ਦਾ ਨਾਂ ਕੀ ਆ? ਹਾਂਜੀ, ਪੰਜਾਬੀ ਲਿਪੀ ਦਾ ਨਾਂ ਕੀ ਆ, ਮਾਤ ਭਾਸ਼ਾ ਆਪਣੀ ਜਿਹੜੀ ਪੰਜਾਬੀ? ਹਾਂਜੀ, ਸ਼ਾਹਮੁਖੀ ਅਤੇ ਗੁਰਮੁਖੀ ਹੈਗੀਆਂ ਜੀ ਦੋ। ਆਹੋ, ਅਤੇ ਹਿੰਦੀ ਵੀ ਹੈਗੀ ਆ ਆਪਣੀ, ਦੂਜੀ ਆ ਦੇਵਨਾਗਰੀ। ਦੇਵਨਾਗਰੀ, ਅੱਛਾ ਜੀ, ਦੇਵਨਾਗਰੀ ਆ। ਅਤੇ ਬਾਕੀ ਜਿਹੜੀ ਆਪਣੇ 35 ਅੱਖਰਾਂ ਦੀ ਰਚਨਾ, ਇਹ ਵੀ ਪਤਾ ਹੋਣਾ ਚਾਹੀਦਾ ਕਿ ਕੀਤੀ ਸੀ? ਜੀ ਜੀ ਜ਼ਰੂਰ ਦੱਸੋ ਜੀ, ਵਧੀਆ ਜਾਣਕਾਰੀ ਹੈ। ਇਹ ਇਹਨਾਂ ਨੇ ਰਚਨਾ ਕੀਤੀ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ। ਅੰਗਦ ਦੇਵ ਜੀ, ਠੀਕ ਹੈ ਜੀ। 35 ਅੱਖਰਾਂ ਦੀ
ਉਹਨੇ ਕੀਤੀ ਸੀ ਰਚਨਾ ਜੀ। ਟੀ ਵੀ ਦੀ ਆਵਾਜ਼ ਤੁਹਾਡੀ ਕਾਫੀ ਹੈ ਜੀ, ਮੈਂ ਹੌਲੀ ਕਰ ਦੇਣਾ। ਬਾਕੀ ਇੱਕ ਦੂਜਾ ਮੈਂ ਇਹ ਤੋਂ ਵੱਖਰਾ ਲਿਆਉਂਦਾ ਹੁਣ, ਤੇ ਬਾਕੀ ਜਿਹੜਾ ਇੱਕ ਦੂਜਾ ਦੱਸਿਓ ਮੈਨੂੰ, ਇਹ ਲੱਖਾਂ ਲਧਾਣੇ ਨੂੰ 1,00,000 ਲਿਖਿਆ ਹੋਇਆ ਉਹਦਾ ਨਾਮ, ਤੇ ਉਹ ਰੈਲੀ ਕਰਦਾ ਹੈ ਰਾਜਨੀਤੀ ਦਾ, ਕਿਉਂ ਨਹੀਂ ਫਿਰ ਸੈਂਟਰ ਪੁਲਿਸ ਫੜ ਦੀ? ਔਰ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਜੀ, ਇਸ ਰੈਲੀ ਦੇ ਵਿੱਚ ਵੀ ਜਿਹੜਾ ਇਕੱਠ ਕਰਾਇਆ ਹੋਵੇ ਕਿਸੇ ਪੋਲੀਟੀਕਲ ਪਾਰਟੀ ਨੇ ਕਰਾਇਆ ਹੋਵੇ, ਇਹਦੀ ਰੈਲੀ 'ਚ ਉਹਨਾਂ ਨੂੰ ਵੱਧ ਇਕੱਠ ਦਿਖਾਓ। ਇਹ ਸੈਂਟਰ ਨੇ ਬਾੜੇ ਵਿੱਚ ਜਿਹੜੇ ਬੰਦੇ ਲਾਲ ਕਿਲ੍ਹੇ 'ਤੇ ਗਏ ਸੀ, ਇਹਨਾਂ ਜਿਹੜੇ ਮੋਹਰੇ ਉਹਨਾਂ ਨੂੰ ਲਾ ਕੇ ਗਏ ਨੌਜਵਾਨ ਵਰਗ ਨੂੰ, ਅਤੇ ਇਹ ਸਾਰੇ ਸੈਂਟਰ ਦੇ ਬੰਦੇ ਸੀ ਜੀ। ਚਲੋ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਨਾਲ ਨਾਲ ਬ੍ਰੇਕ ਲੈਂਦੇ ਹਾਂ, ਅਤੇ ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਾਲ ਲੈਣ ਦੀ ਇੱਕ ਅੱਧੀ, ਜੇ ਸਮਾਂ ਹੋਇਆ ਤਾਂ, ਨਹੀਂ ਤਾਂ ਬ੍ਰੇਕ ਤਾਂ ਲੈ ਹੀ ਲੈਂਦੇ ਹਾਂ ਜੀ। ਪ੍ਰੋਗਰਾਮ ਦਾ ਸਮਾਂ ਸਮਾਪਤ ਆ ਜੀ, ਅਤੇ ਬਾਕੀ ਗੱਲਾਂ ਬਾਤਾਂ ਜਿਹੜੀਆਂ ਆਪਣੀਆਂ ਹੁਣ ਕੱਲ੍ਹ ਨੂੰ ਹੋਣਗੀਆਂ ਕਿਸੇ ਨਾ ਕਿਸੇ ਵਿਸ਼ੇ 'ਤੇ, ਪਰ ਮੈਂ ਜਾਂਦੇ ਜਾਂਦੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਵਾਰ ਫਿਰ ਬੇਨਤੀ ਕਰਨੀ ਚਾਹੁੰਦਾ। ਮੈਂ ਸਮਾਂ ਘੱਟ ਸੀ ਕਰਕੇ ਜ਼ਿਕਰ ਨਹੀਂ ਕਰ ਸਕਿਆ, ਪਰ ਮੈਂ ਜਿੰਨੀ ਵਾਰੀ ਵੀ ਜ਼ਿਕਰ ਕਰਨਾ ਸੋਚਦਾ ਵੀ ਜਿੰਨੀ ਵਾਰੀ ਵੀ ਕਰਾਂ, ਚੰਗੀ ਗੱਲ ਮੈਂ ਗੁਰੂ ਘਰ ਦੀ ਗੱਲ ਕਰਦਾ ਹੁੰਦਾ, ਉਹਦੇ 'ਚ ਵੀ ਬੱਚਿਆਂ ਨਾਲ ਇੰਗਲਿਸ਼ ਲੇਡੀਜ਼ ਬੋਲਦੀਆਂ ਸੀ ਮੋਸਟਲੀ, ਅਤੇ ਮੈਂ ਪੁੱਛਿਆ ਸੀ ਭੈਣ ਜੀ ਵੀ ਇਹਨਾਂ ਨੂੰ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਕਹਿੰਦੇ ਵੀ ਆਉਂਦੀ ਹੈ ਲਿਟਰ ਬਿਟ, ਮੈਂ ਕਿਹਾ ਤੁਹਾਨੂੰ, ਕਹਿੰਦੇ ਸਾਨੂੰ ਤਾਂ ਪੂਰੀ ਆਉਂਦੀ ਹੈ। ਮੈਂ ਕਿਹਾ ਤੁਸੀਂ ਘੱਟੋ ਘੱਟ ਬੋਲੋ ਤਾਂ ਹੀ ਬੱਚੇ ਬੋਲਣਗੇ ਨਾ। ਸੋ ਪੰਜਾਬੀ ਜਿਹੜੀ ਬੋਲੀਏ, ਪੰਜਾਬੀ ਲਿਖੀਏ, ਪੰਜਾਬੀ ਪੜ੍ਹੀਏ, ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ, ਇਹਦੇ ਨਾਲ ਦੀ ਕੋਈ ਭਾਸ਼ਾ ਮੇਰੇ ਹਿਸਾਬ ਦੇ ਨਾਲ ਨਹੀਂ ਹੈਗੀ। ਸੋ ਮੈਂ ਪ੍ਰੋਗਰਾਮ ਦੀ ਸਮਾਪਤੀ ਜਿਹੜੀ ਆ ਉਹ ਬਾਬਾ ਨਜ਼ਮੀ ਦੇ ਸ਼ੇਅਰ ਜਿਹੜੇ ਹੈਗੇ ਨੇ ਕੁਛ, ਜਿਹੜੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ, ਇੰਡੀਅਨ ਫਾਰਮਰ ਦੇ ਹੱਕ ਦੇ ਵਿੱਚ ਉਹਨਾਂ ਨੇ ਬੋਲੇ ਨੇ ਤਕਰੀਬਨ, ਅਤੇ ਉਹ ਤੁਸੀਂ ਸੁਣੋ। ਅਤੇ ਮੈਨੂੰ ਤੁਸੀਂ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com, ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਮੇਰਾ ਸੈੱਲ ਨੰਬਰ 2504503 ਵਾਟ, ਕਿਤੇ ਵੀ ਸੰਪਰਕ ਕਰ ਸਕਦੇ ਹਾਂ। ਦੇਖੋ ਜੀ ਬਾਬਾ ਨਜ਼ਮੀ ਸਾਹਿਬ ਦੇ ਸ਼ੇਅਰ, ਅਤੇ ਉਸ ਤੋਂ ਬਾਅਦ ਸਮਾਪਤੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਹੱਕ ਨਹੀਂ ਦਿੰਦੇ ਜਿਹੜੇ, ਸਾਡਾ ਹੱਕ ਨਹੀਂ ਦਿੰਦੇ ਜਿਹੜੇ, ਐਸੀ ਤੈਸੀ ਉਹਨਾਂ ਦੀ, ਸਾਡਾ ਹੱਕ ਨਹੀਂ ਦਿੰਦੇ ਜਿਹੜੇ, ਐਸੀ ਤੈਸੀ ਉਹਨਾਂ ਦੀ, ਹੁਣ ਨਹੀਂ ਦਿੰਦੇ ਖੁੱਲੇ ਵਿਹੜੇ, ਐਸੀ ਤੈਸੀ ਉਹਨਾਂ ਦੀ, ਨਾ ਤੇ ਮੇਰਾ ਵੀ ਇਹ ਰਾਂਝਾ, ਨਾ ਤੇ ਮੇਰਾ ਵੀ ਇਹ ਰਾਂਝਾ, ਪਰ ਮੈਂ ਵੰਝਲੀ ਵਾਲਾ ਨਹੀਂ, ਨਾ ਤੇ ਮੇਰਾ ਵੀ ਇਹ ਰਾਂਝਾ, ਪਰ ਮੈਂ ਵੰਝਲੀ ਵਾਲਾ ਨਹੀਂ, ਔਰ ਟੁੱਕਣ ਤੇ ਸਹੀ ਬਾਬਾ ਕਿਹੜੇ, ਐਸੀ ਤੈਸੀ ਉਹਨਾਂ ਦੀ, ਟੁੱਕਣ ਤੇ ਸਹੀ ਬਾਬਾ ਕਿਹੜੇ, ਐਸੀ ਤੈਸੀ ਉਹਨਾਂ ਦੀ। ਤੇ ਸ਼ੇਰ ਕੇ ਤਗੜੇ ਅੱਗੇ, ਤਗੜੇ ਅੱਗੇ ਇੱਕ ਦਿਨ ਮਾੜੇ ਬੋਲਣਗੇ, ਤਗੜੇ ਅੱਗੇ ਇੱਕ ਦਿਨ ਮਾੜੇ ਬੋਲਣਗੇ, ਪਾਂਬੜ ਬਣ ਕੇ ਇਹ ਚੰਗਿਆੜੇ ਬੋਲਣਗੇ, ਪਾਂਬੜ ਬਣ ਕੇ ਇਹ ਚੰਗਿਆੜੇ ਬੋਲਣਗੇ, ਤੇ ਤੋਬਾ ਤੋਬਾ ਕਰਨਗੇ ਵਾਸੀ ਅੰਬਰਾਂ ਦੇ, ਤੋਬਾ ਤੋਬਾ ਕਰਨਗੇ ਵਾਸੀ ਅੰਬਰਾਂ ਦੇ, ਇਸ ਧਰਤੀ ਦੇ ਜਦੋਂ ਲਤਾੜੇ ਬੋਲਣਗੇ, ਇਸ ਧਰਤੀ ਦੇ ਜਦੋਂ ਲਤਾੜੇ ਬੋਲਣਗੇ, ਤੇ ਚੰਬੜ ਗਏ ਨੇ ਨੇਰੇ ਕਰਦੀਆਂ ਕੰਧਾਂ ਨੂੰ, ਚੰਬੜ ਗਏ ਨੇ ਨੇਰੇ ਕਰਦੀਆਂ ਕੰਧਾਂ ਨੂੰ, ਕਰਦੇ ਦੀਵੇ ਕਿਹੜੇ ਦਿਹਾੜੇ ਬੋਲਣਗੇ, ਕਰਦੇ ਦੀਵੇ ਕਿਹੜੇ ਦਿਹਾੜੇ ਬੋਲਣਗੇ, ਤੇ ਇਹੋ ਜਿਹੇ ਵੀ ਸੱਚੇ ਕਿਧਰੇ ਹੈਗੇ ਨੇ, ਇਹੋ ਜਿਹੇ ਵੀ ਸੱਚੇ ਕਿਧਰੇ ਹੈਗੇ ਨੇ, ਸੂਲੀ ਦੇਵੀ ਚੜ੍ਹ ਤੰਗਾੜੇ ਬੋਲਣਗੇ, ਸੂਲੀ ਦੇਵੀ ਚੜ੍ਹ ਤੰਗਾੜੇ ਬੋਲ